ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Welcome to the program Reboot Punjab. ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ women's empowerment ਦੀ ਗੱਲ ਕਰਾਂਗੇ ਤਾਂ ਕਿੱਦਾਂ ਤੁਸੀਂ ਸਪੋਰਟ ਕਰ ਸਕਦੇ Train a Teacher Initiative. Train a Teacher Initiative is an initiative of the Kalgita Trust Buru Sahib, which provides value-based education through Akal Academies and Eternal University. Sangat ji, ਆਪਾਂ ਥੋੜੀ ਜਿਹੀ ਰੀਕੈਪ ਕਰਾਂਗੇ ਫਾਊਂਡਿੰਗ ਫਾਦਰਸ ਆਫ ਦ ਕਲਗੀਧਰ ਟਰਸਟ। ਕਲਗੀਧਰ ਟਰਸਟ ਦੀ ਵਿਜ਼ਨ ਸੰਤ ਅਤਰ ਸਿੰਘ ਜੀ ਨੇ ਅਤੇ ਇਸ ਦੀ ਨੀਂਹ ਸੰਤ ਤੇਜਾ ਸਿੰਘ ਜੀ ਨੇ ਰੱਖੀ ਸੀ। ਹੁਣ ਬਾਬਾ ਅਕਵਾਲ ਸਿੰਘ ਜੀ ਇਸ ਨੂੰ ਚਲਾ ਰਹੇ ਹਨ। ਸੰਤ ਅਤਰ ਸਿੰਘ's vision of combining literacy, ਦੁਨਿਆਵੀ ਗਿਆਨ and spirituality, ruhani jigyan, was groundbreaking for the time. Sant Atar Singh ji ne bahut agge di sochni sigi, especially at the time when the nation was under the British Raj. ਤਾਂ ਉਸ ਟਾਈਮ ਦੇ ਵਿੱਚ ਸਾਰਾ ਦੇਸ਼ ਇਹੀ ਸੋਚਦੇ ਸੀ ਵੀ ਅਸੀਂ ਕਿੱਦਾਂ ਆਜ਼ਾਦ ਹੋ ਸਕਦੇ ਹਾਂ ਬ੍ਰਿਟਿਸ਼ ਤੋਂ। ਸੰਤ ਅਤਰ ਸਿੰਘ's focus was to empower women and ਆਉਣ ਵਾਲੀ ਪੀੜ੍ਹੀ ਨੂੰ through the combination of modern scientific education and spirituality. As early as 1906 ਦੇ ਵਿੱਚ ਸੰਤ ਅਤਰ ਸਿੰਘ ਜੀ ਨੇ ਕਾਲਜ ਖੁਲਾਇਆ ਸੀ ਗਰਲਜ਼ ਕਾਲਜ ਇਨ ਮੁਸਤਵਾਨਾ ਪਰ ਪੰਜਾਬ ਦੇ ਵਿੱਚ। ਉਸ ਟਾਈਮ ਦੇ ਵਿੱਚ ਸੰਗਤ ਜੀ ਬੁੜੀਆਂ ਨੂੰ ਹੁਕਮ ਵੀ ਨਹੀਂ ਸੀ ਵੋਟ ਕਰਨ ਵਾਸਤੇ। ਵੋਟਿੰਗ ਰਾਈਟਸ ਇੰਡੀਆ ਦੇ ਵਿੱਚ women ਆ ਰਹੇ ਸੀ 1950 ਦੇ ਵਿੱਚ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੇਵਾਦਾਰ ਹੈਗੇ ਦਲਵਿੰਦਰ ਪਨੇਸਰ ਜੀ, ਪਰਮਜੀਤ, ਮੰਦਿਰ ਜੀ ਤਾਂ ਇੰਦਰਪਾਲ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। A warm welcome from Reboot Punjab to ਇੰਦਰਪਾਲ ਭੈਣ ਜੀ। ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢ ਕੇ ਆ ਰਹੇ ਹੈਗੇ ਆ ਤਾਂ ਸਾਡੇ ਨਾਲ ਸ਼ਾਮਲ ਹੋ ਰਹੇ ਆ ਸੇਵਾ ਦੇ ਵਿੱਚ। ਥੈਂਕ ਯੂ ਭੈਣ ਜੀ। Sangat ji, from time to time, we bring and invite guests who are the embodiment of women's empowerment. We invite influential role models who have shared their life journeys to inspire and motivate our listeners. Today, we are joined by Inderpal Kaur, whose story is both inspiring and motivational, which she will share with us. Inderpal Panji works for the Crown Prosecution Service as an inclusion and community manager and is also co-chair of the Sikh Society at the Crown Prosecution Service. We welcome you to the show. Thank you ji. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਭੈਣ ਜੀ ਕਿੱਦਾਂ ਤੁਸੀਂ ਠੀਕ ਆ? ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਸੋ ਇੰਦਰਪਾਲ ਭੈਣ ਜੀ ਮੈਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਵੀ ਤੁਸੀਂ ਸੰਗਤ ਜੀ ਤੋਂ ਥੋੜਾ ਪਹਿਲਾਂ ਆਪਣੇ ਆਪ ਦਾ ਦੱਸੋ। ਤੁਸੀਂ ਪਲੀਜ਼ ਟੈਲ ਦ ਸੰਗਤ a little bit about yourself ਭੈਣ ਜੀ and about your inspiring journey. ਥੈਂਕ ਯੂ ਜੀ। ਥੈਂਕ ਯੂ ਆਪ ਜੀ ਦਾ ਸਾਰਿਆਂ ਦਾ ਬਹੁਤ ਧੰਨਵਾਦ ਆ ਕਿ ਤੁਸੀਂ ਆਪਣਾ ਇੰਨਾ ਪਿਆਰ ਦਿੱਤਾ ਤੇ ਦਾਸ ਨੂੰ ਤੁਸੀਂ ਆਪਣੇ ਇੱਕ ਹਿੱਸਾ ਪਾਇਆ ਆਪਣੇ ਨਾਲ। ਤੇ ਮੇਰਾ ਜਿਹੜਾ ਜੀਵਨ ਹੈਗਾ ਆ ਤਕਰੀਬਨ ਮੈਂ 3 ਸਾਲਾਂ ਦੀ ਸੀ ਜਦੋਂ ਮੇਰਾ ਜਨਮ ਹੋਇਆ ਸੀ ਉੱਥੇ ਨਾਇਰੋਬੀ। ਤੇ ਇੱਥੇ ਮੈਂ ਆਪਣੀ ਦਾਦੀ ਦੇ ਨਾਲ ਆਈ ਸੀਗੀ ਤੇ ਮੇਰੇ ਦਾਦਾ ਜੀ ਇੱਥੇ ਅੱਗੇ ਥੋੜ੍ਹੇ ਸਾਲ ਪਹਿਲਾਂ ਆਏ ਸੀ ਤੇ ਨਾਲ ਮੇਰਾ ਚਾਚਾ ਵੀ ਆਇਆ ਸੀ। ਤੇ ਫਿਰ ਹੌਲੀ ਹੌਲੀ ਸਾਰਾ ਪਰਿਵਾਰ ਮੇਰੇ ਮਾਤਾ ਪਿਤਾ ਤੇ ਮੇਰੀ ਸਿਸਟਰ ਉਹ ਇੱਥੇ ਆ ਗਏ ਕੈਨੀਆ ਤੋਂ। ਫਿਰ ਇੱਥੇ ਹੌਲੀ ਹੌਲੀ ਸਾਡੇ ਪਰਿਵਾਰ ਦੇ ਪੈਰ ਲੱਗ ਗਏ ਤੇ ਅਸੀਂ ਇੱਥੇ ਫਿਰ ਮਤਲਬ ਆਪਣਾ ਸਾਡਾ ਜੀਵਨ ਆ ਇੱਥੇ UK ਦੇ ਰਹਿਣ ਵਾਲੇ ਗੁਰਸਿੱਖ ਹੈਗੇ ਆ। ਮੇਰੇ ਮਾਤਾ ਪਿਤਾ ਦੋਨੇ ਗੁਰਸਿੱਖ ਹੈਗੇ ਆ ਤੇ ਸਾਡੇ ਪਰਿਵਾਰ ਦੇ ਵਿੱਚ ਦੋਵੇਂ ਪਾਸੇ ਦਾਦਕਾ ਪਰਿਵਾਰ ਤੇ ਨਾਨਕਾ ਪਰਿਵਾਰ ਦੋਨਾਂ ਦੇ ਵਿੱਚ ਗੁਰਸਿੱਖੀ ਦੀ ਪੰਜੀਰੀ ਲੱਗੀ ਹੈਗੀ ਆ। ਤੇ ਮੇਰੇ ਪਿਤਾ ਜੀ ਜਿਹੜੇ ਹੈਗੇ ਆ ਉਹਨਾਂ ਨੇ ਪਹਿਲਾਂ ਉਹਨਾਂ ਦਾ ਜਨਮ ਸੀਗਾ ਉੱਥੇ ਇੰਡੀਆ ਤਾਂ ਤੇ ਉੱਥੇ ਲੁਧਿਆਣੇ ਉਹ ਖਾਲਸਾ ਸਕੂਲ ਪੜ੍ਹੇ ਸੀਗੇ। ਉੱਥੇ ਉਹਨਾਂ ਨੇ ਭਾਈ ਸਾਹਿਬ ਗ੍ਰੰਥੀ ਸਿੰਘ ਉਹਨਾਂ ਦੀ ਸੰਗਤ ਕੀਤੀ
ਤੇ ਤਕਰੀਬਨ 14 ਸਾਲਾਂ ਦੀ ਉਮਰ ਸੀ ਜਦੋਂ ਉਹਨਾਂ ਨੇ ਅੰਮ੍ਰਿਤ ਛਕ ਲਿਆ। ਤੇ ਉੱਥੋਂ ਫਿਰ ਉਹਨਾਂ ਨੇ ਮਤਲਬ ਕਿ ਇਸ ਆਪਣਾ ਜੀਵਨ ਜਿਹੜਾ ਸੀ ਗੁਰਸਿੱਖਾਂ ਵੱਲ ਚੱਲ ਪਏ। ਤੇ ਉੱਥੋਂ ਫਿਰ ਹੌਲੀ ਹੌਲੀ ਉਹ ਪਰਿਵਾਰ ਜਿਹੜਾ ਦਾਦਕਾ ਪਰਿਵਾਰ ਸੀ ਉੱਥੇ ਕੈਨੀਆ ਚਲੇ ਗਿਆ। ਮੇਰੇ ਮਾਤਾ ਜਿਹੜੀ ਹੈਗੇ ਆ ਉਹ ਸੀ, ਉਹਨਾਂ ਦਾ ਜਨਮ ਨਾਇਰੋਬੀ ਦਾ ਸੀਗਾ, ਉਹਨਾਂ ਦਾ ਪਰਿਵਾਰ ਉੱਥੇ ਰਹਿ ਰਿਹਾ ਸੀਗਾ। ਤੇ ਮੇਰੇ ਮਾਤਾ ਜੀ ਦਾ ਪਰਿਵਾਰ, ਮੇਰੇ ਨਾਨਾ ਜੀ, ਬਾਬਾ ਜੀ, ਬਾਬਾ ਠਾਕਰ ਸਿੰਘ ਉਹਨਾਂ ਨੂੰ ਕਹਿੰਦੇ ਸੀਗੇ, ਤੇ ਉਹ ਸੀਗੇ ਸੰਗੀ ਵੱਡੇ ਬਾਬਾ ਜੀ ਕਰੀਚੋ ਵਾਲੇ ਸੰਤ ਬਾਬਾ ਪੂਰਨ ਸਿੰਘ ਜੀ, ਉਹਨਾਂ ਦੇ ਸੰਗੀ ਸੀਗੇ। ਤੇ ਅਸੀਂ ਉਹਨਾਂ ਦੀ ਇਸ ਜਿਹੜੀ ਨਿਸ਼ਕਾਮ ਸੇਵਕ ਜਥਾ ਇਹਨਾਂ ਦੇ ਨਾਲ ਸਾਡੀ ਦੇਰ ਦੀ ਸਾਂਝ ਹੈਗੀ ਆ। ਤੇ ਦੋਨੇ ਮੇਰੇ ਦਾਦਕਾ ਪਰਿਵਾਰ ਦੇ ਨਾਨਕਾ ਪਰਿਵਾਰ ਦਾ ਬਹੁਤ ਪ੍ਰੇਮ ਸੀਗਾ। ਬੀਬੀ ਜੀ ਬੇਬੇ ਨਾਨਕੀ ਦੀ ਜਿਹੜੀ ਸੇਵਾ ਕਰਦੇ ਸੀ, ਬੀਬੀ ਜੀ ਬਲਵੰਤ ਕੌਰ। ਤੇ ਉੱਥੋਂ ਫਿਰ ਬਚਪਨ ਦੇ ਵਿੱਚ ਅਸੀਂ ਇੱਕ ਪਾਸੇ ਤਾਂ ਕਾਫੀ ਥਾਵਾਂ ਤੇ ਸੇਵਾ ਕੀਤੀ, ਪਰ ਖਾਸ ਕਰਕੇ ਸਾਨੂੰ ਟ੍ਰੇਨਿੰਗ ਮਿਲੀ ਮਾਤਾ ਪਿਤਾ ਦੀ, ਤੇ ਬੀਬੀ ਜੀ ਦੀ ਸੰਗਤ ਕੀਤੀ। ਇਸਤਰੀ ਸਭਾ ਦੀ ਸੰਗਤ ਵਿੱਚ ਅਸੀਂ ਸੇਵਾ ਕਰਦੇ ਰਹੇ ਹਾਂ ਬਚਪਨ ਤੋਂ ਲੈ ਕੇ। ਤੇ ਅਖੰਡ ਕੀਰਤਨੀ ਜਥੇ ਵਿੱਚ ਵੀ ਸੇਵਾ ਕੀਤੀ। ਤੇ ਹੋਰ ਬਥੇਰੇ ਇਸ ਮੁਲਕ ਦੇ ਵਿੱਚ ਬਹੁਤ ਮਹਾਂਪੁਰਸ਼ ਆਉਂਦੇ ਰਹਿੰਦੇ ਸੀਗੇ। ਬਾਬਾ ਜੀ ਜਿਹੜੇ ਟਿੱਬਾ ਸਾਹਿਬ ਵਾਲੇ ਸੀਗੇ, ਬਾਬਾ ਲਕਸ਼ਮਣ ਸਿੰਘ ਜੀ, ਉਹਨਾਂ ਦੇ ਨਾਲ ਬਹੁਤ ਸਤਸੰਗ ਕੀਤੇ। ਤੇ ਇਸੇ ਤਰ੍ਹਾਂ ਭਾਈ ਸਾਹਿਬ ਜੀਵਨ ਸਿੰਘ ਉਹਨਾਂ ਨਾਲ ਸੇਵਾ ਕੀਤੀ ਕੀਰਤਨ ਦੀ। ਇਸੇ ਤਰ੍ਹਾਂ ਹੌਲੀ ਹੌਲੀ ਆਪਣਾ ਜੀਵਨ ਬਣ ਗਿਆ ਕਿ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਆਪਣਾ ਜਿਹੜਾ ਸੰਬੰਧ ਗੂੜਾ ਗੁਰੂ ਸਾਹਿਬ ਜੀ ਦੇ ਨਾਲ ਜੋੜ ਕੇ ਰੱਖਣਾ ਹੈਗਾ ਆ। ਤੇ ਇਸੇ ਤਰ੍ਹਾਂ ਨਾਲੋਂ ਨਾਲ ਮਤਲਬ ਕਿ ਮਾਤਾ ਪਿਤਾ ਦੇ ਨੇ ਗਾਈਡੈਂਸ ਦੇ ਨਾਲ, ਮਹਾਂਪੁਰਸ਼ਾਂ ਦੀ ਗਾਈਡੈਂਸ ਦੇ ਨਾਲ ਗੁਰਮੁਖੀ ਸਿੱਖੀ, ਉਸ ਤੋਂ ਬਾਅਦ ਫਿਰ ਸੰਗਤ ਕਰਕੇ ਫਿਰ ਸਾਨੂੰ ਜਾਚ ਆਈ ਕਿ ਨਾਮ ਜਪਣਾ ਆ ਤੇ ਨਿਤਨੇਮ ਕਰਨਾ ਹਰ ਰੋਜ਼, ਤੇ ਕੀਰਤਨ ਕਰਨਾ, ਤੇ ਜੋ ਵੀ ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਸੇਵਾਵਾਂ ਮਿਲਦੀਆਂ ਉਹਨਾਂ ਨੂੰ ਨਿਭਾਉਣਾ। ਤੇ ਨਾਲੋਂ ਨਾਲ ਮਤਲਬ ਕਿ ਆਪਣੀ ਪੜ੍ਹਾਈ ਵੀ ਕਰਨੀ। ਤੇ ਇਸੇ ਤਰ੍ਹਾਂ ਮਤਲਬ ਕਿ ਇੱਕ ਪਾਸੇ ਵੀਕਐਂਡ ਤੇ ਖਾਸ ਕਰਕੇ ਸਤਸੰਗ ਤੇ ਚਲ ਜਾਣਾ, ਤੇ ਅਖੰਡ ਪਾਠ ਦੀ ਸੇਵਾ ਕਰਨੀ, ਜੋ ਵੀ ਸੇਵਾਵਾਂ ਮਹਾਰਾਜ ਨੇ ਦਿੱਤੀਆਂ ਸੀਗੀਆਂ। ਤੇ ਨਾਲੋਂ ਨਾਲ ਫਿਰ ਨਾਲ ਆਪਣੀ ਪੜ੍ਹਾਈ ਵੀ ਕਰਨੀ। ਤੇ ਇਸੇ ਤਰ੍ਹਾਂ ਫਿਰ ਆਪਣੀ ਟੀਨੇਜ ਈਅਰਸ ਵਿੱਚ ਪਹੁੰਚ ਕੇ ਉੱਥੋਂ ਫਿਰ ਅਸੀਂ ਮਤਲਬ ਕਿ ਕੁਝ ਸਬਜੈਕਟਸ ਜਿਹੜੇ ਅਸੀਂ ਚੂਜ਼ ਕੀਤੇ ਸੀਗੇ, ਤੇ ਉਹਦੇ ਵਿੱਚ ਜਿਹੜੀ ਸੋਸ਼ੀਓਲੋਜੀ ਸੀ, ਉੱਥੋਂ ਫਿਰ ਮੈਨੂੰ ਆਪਣੇ ਸਿਧਾਂਤਾਂ ਦੀ ਜ਼ਿਆਦਾ ਜਾਣਕਾਰੀ ਹੋ ਗਈ, ਸਮਝ ਆ ਗਈ। ਤੇ ਮੈਨੂੰ ਸਮਝ ਆਈ ਕਿ ਜਿਹੜੀ ਗੁਰੂ ਸਾਹਿਬ ਜੀ ਦੀ ਜਿਹੜੀ ਸਿਧਾਂਤ ਆ ਇਕੁਆਲਿਟੀ ਦੇ, ਵੀ ਉਹ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ। ਖਾਸ ਕਰਕੇ ਅਸੀਂ ਜਿਹੜੀਆਂ ਇਸਤਰੀਆਂ, ਕਿਉਂਕਿ ਅਸੀਂ ਇਸਤਰੀ ਸਭਾ ਵਿੱਚ ਰਹੇ ਸੀਗੇ ਬਚਪਨ ਵਿੱਚ, ਜਵਾਨੀ ਵਿੱਚ, ਤੇ ਫਿਰ ਇਹ ਬਹੁਤ ਇੰਪੋਰਟੈਂਟ ਚੀਜ਼ ਮੈਨੂੰ ਸਮਝ ਆਈ। ਕਿਉਂਕਿ ਗੁਰੂ ਸਾਹਿਬ ਜੀ ਦੇ ਅਸੀਂ ਸਾਰੇ ਬੱਚੇ ਹੈਗੇ ਆ, ਤੇ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਦੇ ਨਾਲ, ਕਿਉਂਕਿ ਗੁਰੂ ਸਾਹਿਬ ਜੀ ਕਰਤਾ ਹੈਗੇ ਆ, ਤੇ ਉਹ ਇਸ ਗੱਲ ਕਰਕੇ ਹੁਣ ਅਸੀਂ ਉਹਨਾਂ ਦੀ ਸਜਾਵਟ ਹੈਗੇ ਆ, ਜਿਹੜੇ ਅਸੀਂ ਇਨਸਾਨ ਹੈਗੇ ਆ, ਜੋ ਜੀ ਜੰਤ ਤੇਰੇ ਤਾਰੇ ਸਭ ਜੀ ਜਿਹੜੇ ਆ ਇਸ ਦੁਨੀਆ ਤੇ, ਉਹਨਾਂ ਦੀ ਅਸੀਂ ਬਣਾਵਟ ਕਰਕੇ ਇੱਥੇ ਦੁਨੀਆ ਦੇ ਵਿੱਚ ਵਸ ਰਹੇ ਹਾਂ। ਫਿਰ ਗੁਰੂ ਸਾਹਿਬ ਜੀ ਦੇ ਮਤਲਬ ਕਿ ਅੱਖਾਂ ਵਿੱਚ ਸਾਰਿਆਂ ਦੇ ਵਾਸਤੇ ਪ੍ਰੇਮ ਆ। ਜਿੱਥੇ ਪ੍ਰੇਮ ਹੁੰਦਾ ਆ ਭੈਣ ਜੀ, ਉੱਥੇ ਊਚ ਨੀਚ ਮੁੱਕ ਜਾਂਦਾ ਆ, ਉੱਥੇ ਜਿਹੜੇ ਫਰਕ ਹੈਗੇ ਉਹ ਮੁੱਕ ਜਾਂਦੇ ਆ। ਸੋ ਭੈਣ ਜੀ, ਤੁਸੀਂ ਗੱਲ ਕੀਤੀ ਸੀ ਵੇ ਤੁਸੀਂ ਇਕੁਆਲਿਟੀ ਦਾ ਪਤਾ ਲੱਗਾ ਸੀ, ਤਾਂ ਤੁਸੀਂ ਯੂਨੀਵਰਸਿਟੀ ਤੁਸੀਂ ਭੈਣ ਜੀ ਕੀ ਪੜ੍ਹੇ ਸੀਗੇ, ਜਿੱਦਾਂ ਤੁਸੀਂ ਕਿਹੜਾ ਫੀਲਡ ਦੇ ਵਿੱਚ ਗਏ ਸੀ ਭੈਣ ਜੀ? ਜੀ ਮੈਂ ਸੋਸ਼ਲ ਸਾਇੰਸਿਸ ਵਿੱਚ ਸੀਗੀ ਮੇਰੀ ਸਟੱਡੀਜ਼, ਤੇ ਆਰਟਸ ਦੇ ਸਾਈਡ ਤੇ ਉਸ ਤੋਂ ਬਾਅਦ ਫਿਰ ਮੈਂ ਮਾਸਟਰਸ ਕੀਤੀ ਸੀਗੀ ਇਸੇ ਮਤਲਬ ਕਿ ਮੈਨੇਜਮੈਂਟ ਡਿਵੈਲਪਮੈਂਟ ਤੇ ਸੋਸ਼ਲ ਰਿਸਪੌਂਸਿਬਿਲਿਟੀ ਵਿੱਚ ਉਹਦੇ ਵਿੱਚ ਮੁੱਢਲਾ ਜਿਹੜਾ ਟੌਪਿਕ ਸੀਗਾ ਉਹ ਇਕੁਆਲਿਟੀ ਤੇ ਹਿਊਮਨ ਰਾਈਟਸ ਦਾ ਸੀਗਾ। ਤੇ ਉੱਥੋਂ ਫਿਰ ਦਾਸ ਨੂੰ ਸਮਝ ਆਈ ਕਿ ਗੁਰੂ ਸਾਹਿਬ ਜੀ ਨੇ ਮਤਲਬ ਜਿਸ ਤਰ੍ਹਾਂ ਮੈਨੂੰ ਰਸਤੇ ਪਾਇਆ ਕਿ ਨਾਲੇ ਸਾਡੇ ਮਹਾਂਪੁਰਸ਼ਾਂ ਦਾ ਵੀ ਬਹੁਤ ਇਹ ਇੰਪੋਰਟੈਂਟ ਸਿਧਾਂਤ ਸੀਗਾ ਕਿ ਸਾਰਿਆਂ ਨੂੰ ਬਰਾਬਰ ਕਰਨਾ। ਉੱਥੋਂ ਫਿਰ ਮੇਰਾ ਜਿਹੜਾ ਪ੍ਰੋਫੈਸ਼ਨ ਸੀਗਾ ਉਹ ਆਪਣੀ ਸਟੱਡੀਜ਼ ਕਰਕੇ ਫਿਰ ਮੈਨੂੰ ਪਹਿਲਾਂ ਤਾਂ ਥੋੜ੍ਹੀ ਦੇਰ ਸਿਵਲ ਸਰਵਿਸ ਵਿੱਚ ਰਹੇ ਸੀ, ਉਸ ਤੋਂ ਬਾਅਦ ਕੁਝ ਸਾਲ ਬਾਅਦ ਵਿੱਚ ਦਾਸ ਦਾ ਵਿਆਹ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਮੈਨੂੰ ਮੇਰੀ ਜੌਬ ਜਿਹੜੀ ਸੀਗੀ ਕੁਝ ਸਾਲਾਂ ਬਾਅਦ
ਲੋਕਲ ਗਵਰਨਮੈਂਟ ਵਿੱਚ ਸੀਗੀ, ਉੱਥੇ ਵੀ ਮੇਰੀ ਜਿਹੜੀ ਜੌਬ ਸੀਗੀ ਇਕੁਆਲਿਟੀ, ਡਾਇਵਰਸਿਟੀ ਤੇ ਕਮਿਊਨਿਟੀ ਇੰਗੇਜਮੈਂਟ ਵਿੱਚ ਸੀਗੀ। ਉਸ ਪਹਿਲਾਂ ਸੀਗੀ ਸੋਸ਼ਲ ਸਰਵਿਸਿਜ਼ ਵਿੱਚ, ਉੱਥੇ ਵੀ ਮਤਲਬ ਕਿ ਜਾਣੀ ਇਹੀ ਸੀਗਾ ਕਿ ਸਮਾਜ ਦੀ ਮਦਦ ਕਰਨੀ, ਕਿ ਕੋਈ ਵੀ ਲੋੜਵੰਦ ਆ, ਕੋਈ ਪਰਿਵਾਰ ਹੈਗੇ ਆ, ਕੋਈ ਮੁਸ਼ਕਲਾਂ ਆ, ਕਿਸੇ ਨੂੰ ਗਰੀਬੀ ਦੀ ਤੰਗ ਹੈਗੀ ਆ, ਜਾਂ ਹੋਰ ਕਿਸੇ ਤਰ੍ਹਾਂ ਦੀਆਂ ਵੀ ਮਤਲਬ ਕਿ ਔਕੜਾਂ ਆਉਂਦੀਆਂ ਜੀਵਨ ਦੇ ਵਿੱਚ ਕਿੰਨੇ ਇਨਸਾਨਾਂ ਦੀ, ਤੇ ਉੱਥੇ ਕਾਫੀ ਦੇਰ ਕੰਮ ਕੀਤਾ। ਉਸ ਤੋਂ ਬਾਅਦ ਫਿਰ ਖਾਸ ਕਰਕੇ ਜਿਹੜੀ ਕੋਆਪਰੇਟ ਲੋਕਲ ਕਾਉਂਸਲ ਦੇ ਵਿੱਚ ਜਿਹੜੀ ਇਕੁਆਲਿਟੀਜ਼ ਯੂਨਿਟ ਸੀ, ਈਵਨ ਕਾਉਂਟੀ ਕਾਉਂਸਲ ਵਿੱਚ, ਉੱਥੇ ਇਹ ਕੰਮ ਕੀਤਾ, ਤੇ ਉੱਥੇ ਖਾਸ ਕਰਕੇ ਕਮਿਊਨਿਟੀ ਡਿਵੈਲਪਮੈਂਟ ਦਾ ਕੰਮ ਕੀਤਾ। ਤੇ ਖਾਸ ਕਰਕੇ ਜਿਹੜੇ ਆਪਣੇ ਲੋਕ ਹੈਗੇ ਆ, ਸ਼ੁਰੂ ਦੇ ਵਿੱਚ ਇਹੀ ਕੰਮ ਸੀ ਕਿ ਦਾਸ ਨੇ ਟ੍ਰਾਂਸਲੇਸ਼ਨ ਇੰਟਰਪ੍ਰੀਟਿੰਗ ਸਰਵਿਸ ਸੈਟਅਪ ਕੀਤੀ ਸੀ। ਆਪ ਜੀ ਜਾਣਦੇ ਹੈਗੇ ਕਾਫੀ ਮਤਲਬ ਕਿ ਕਮਿਊਨਿਟੀਜ਼ ਹੈਗੀਆਂ ਕਿ ਜਿਨ੍ਹਾਂ ਦੀ ਫਰਸਟ ਲੈਂਗੁਏਜ ਇੰਗਲਿਸ਼ ਨਹੀਂ ਹੈਗੀ, ਤੇ ਉੱਥੋਂ ਸ਼ੁਰੂ ਹੋਇਆ ਸੀ ਕੰਮ। ਫਿਰ ਹੌਲੀ ਹੌਲੀ ਫਿਰ ਦਾਸ ਨੂੰ ਕੰਮ ਮਿਲਿਆ ਰੇਸ ਇਕੁਆਲਿਟੀ ਆਫਿਸਰ ਸੋਸ਼ਲ ਸਰਵਿਸਿਜ਼ ਵਿੱਚ, ਤੇ ਉੱਥੋਂ ਫਿਰ ਹੌਲੀ ਹੌਲੀ ਜਿਹੜੀ ਈਵਨ ਕਾਉਂਟੀ ਕਾਉਂਸਲ ਸੀ, ਉਹ ਫਿਰ ਯੂਨਿਟਰੀ ਅਥਾਰਟੀਜ਼ ਬਣ ਗਈਆਂ ਸੀਗੀਆਂ। ਉੱਥੇ ਫਿਰ ਮੈਨੂੰ ਸਾਊਥ ਗਲੋਸਟਰਸ਼ਾਇਰ ਕਾਉਂਸਲ ਵਿੱਚ ਕੋਆਪਰੇਟ ਇਕੁਆਲਿਟੀਜ਼ ਲੀਡ ਆਫਿਸਰ ਸੀਗੀ। ਤੇ ਇਸੇ ਤਰ੍ਹਾਂ ਮਤਲਬ ਕਿ ਜਿਹੜੀਆਂ ਦੁਨੀਆ ਦੇ ਜਿਹੜੀਆਂ ਨਫ਼ਰਤਾਂ ਆ, ਜਿਹੜੇ ਡਿਸਕ੍ਰਿਮੀਨੇਸ਼ਨ ਆ, ਜਾਂ ਕਿਸੇ ਨੂੰ ਇੱਕ ਦੂਜੇ ਦੀ ਕੋਈ ਤੁਸੀਂ ਜਿਹੜੇ ਲੋਕ ਆ, ਅਸੀਂ ਦੇਖਣ ਨੂੰ ਵੀ ਡਿਫਰੈਂਟ ਹੈਗੇ ਆ, ਤੇ ਮਤਲਬ ਕਿ ਸਾਡੇ ਰੀਤ ਰਿਵਾਜ ਵੀ ਡਿਫਰੈਂਟ ਹੈਗੇ ਆ, ਕਿ ਜਿਹੜੀ ਮੇਨ ਪੋਪੂਲੇਸ਼ਨ ਆ ਉਹ ਕਈ ਵਾਰੀ ਸਾਡੇ ਨਾਲ ਫਰਕ ਕਰਦੇ ਹੈਗੇ ਆ। ਤੇ ਦਾਸ ਦਾ ਇਹੀ ਕੰਮ ਸੀਗਾ ਕਿ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਸਮਝੌਤਾ ਕਰਾਉਣਾ, ਸਾਰਿਆਂ ਨੂੰ ਸਮਝਾਉਣਾ ਵੀ ਸਾਰੇ ਇੱਕਮਿਕ ਹੋ ਕੇ ਇਕੱਠੇ ਹੋ ਕੇ ਰਹੋ, ਤੇ ਇੱਕ ਦੂਜੇ ਦੀ ਗੱਲ ਮੰਨੋ। ਤੇ ਜਿਹੜੀਆਂ ਕਮਿਊਨਿਟੀਜ਼ ਨਹੀਂ ਮਤਲਬ ਜਿਹਨਾਂ ਦੀ ਆਵਾਜ਼ ਨਹੀਂ ਹੈਗੀ, ਤੇ ਇਹ ਮੇਰੇ ਹੁਣ ਵੀ ਇਹੀ ਕੰਮ ਮੇਰਾ ਕੰਮ ਹੈਗਾ ਕਿ ਸੰਗਤ ਦੀ ਜਿਹੜੀ ਕਮਿਊਨਿਟੀ ਆ ਉਹਨਾਂ ਦੀ ਆਵਾਜ਼ ਉਠਾਉਣੀ, ਤਾਂ ਕਿ ਉਹ ਜਿੱਥੇ ਕੋਈ ਡਿਸੀਜਨ ਮੇਕਿੰਗ ਬਣਦੇ ਆ, ਨਿਰਣੇ ਲੈ ਹੋ ਰਹੇ ਆ, ਜਿਹੜੇ ਲੀਡਰਸ਼ਿਪ ਦੇ ਨਿਰਣੇ, ਉਹਨਾਂ ਦੇ ਵਿੱਚ ਉਹ ਆਪਣਾ ਵੀ ਹਿੱਸਾ ਪਾਉਣ, ਆਪਣੇ ਦਾਖਲੇ ਕਰਾਉਣ। ਤਾਂ ਭੈਣ ਜੀ ਫਿਰ ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣ, ਜਿੱਦਾਂ ਹੁਣ ਜਿੱਦਾਂ ਆਪਾਂ ਤੁਹਾਨੂੰ ਦੇਖਦੇ ਹੈਗੇ ਆ, ਤੁਹਾਡਾ ਪੂਰਾ ਸਿੱਖੀ ਬਾਣਾ ਪਾਇਆ ਹੈਗਾ ਆ, ਕਕਾਰ ਪਾਏ ਹੈ, 5 ਕਕਾਰ ਹੈ ਨਾ ਭੈਣ ਜੀ। ਤਾਂ ਜਦੋਂ ਤੁਸੀਂ ਇਹ ਬਾਣਾ ਪਾਇਆ ਸੀ, ਤੁਸੀਂ ਭੈਣ ਜੀ ਕੋਈ ਡਿਸਕ੍ਰਿਮੀਨੇਸ਼ਨ ਜਾਂ ਕਿਸੇ ਨੇ ਤੁਹਾਨੂੰ ਐਕਸੈਪਟ ਕੀਤਾ ਸੀ, ਜਾਂ ਕੋਈ ਗੱਲਾਂ ਹੋਈਆਂ ਸੀ, ਕਿੱਦਾਂ ਤੁਸੀਂ ਕੋਪ ਕੀਤਾ ਸੀਗਾ ਇਹ ਜਿਹੇ ਸਿਚੁਏਸ਼ਨ ਦੇ ਨਾਲ, ਜੇ ਇਹ ਹੋਇਆ ਸੀ ਤੁਹਾਡੇ ਨਾਲ? ਇਹ ਮੈਂ ਪੁੱਛਣਾ ਚਾਹੁੰਦੀ ਹਾਂ। ਮੈਂ ਤਕਰੀਬਨ 14 ਸਾਲਾਂ ਦੀ ਉਮਰ ਦੇ ਵਿੱਚ ਅਸੀਂ ਅਭਿਆਸ ਕਰਨ ਲੱਗ ਪਏ ਸੀ ਕਿ ਬਾਣਾ ਪਾਉਣ ਦੀ, ਹਨਾ, ਦਸਤਾਰ ਬੰਨਣੀ, ਨਿਤਨੇਮ ਕਰਨਾ, ਗੁਰਸਿੱਖਾਂ ਵਾਲਾ ਜੀਵਨ ਦੇ ਵਿੱਚ ਸੀਰੀਅਸਲੀ ਆ ਗਏ ਸੀਗੇ। ਤੇ 16 ਸਾਲਾਂ ਦੀ ਉਮਰ ਸੀਗੀ ਜਦੋਂ ਅੰਮ੍ਰਿਤ ਛਕਿਆ, ਤੇ ਅੰਮ੍ਰਿਤ ਛਕ ਕੇ ਫਿਰ ਵਾਪਸ ਸਕੂਲ ਚਲੇ ਗਏ ਸੀਗੇ। ਤੇ ਉੱਥੇ ਫਿਰ ਜਾ ਕੇ ਕਾਫੀ ਮਤਲਬ ਕਿ ਅਸੀਂ ਪਹਿਲੀਆਂ ਬੀਬੀਆਂ ਸੀਗੀਆਂ, ਦਾਸ ਤੇ ਮੇਰੀ ਸਿਸਟਰ ਜਿਹੜੀ ਆ, ਤੇ ਹੋਰ 3 ਬੀਬੀਆਂ ਸੀਗੀਆਂ ਖਾਲਸਾ ਪੰਥ ਦੇ ਵਿੱਚ, ਜਿਨ੍ਹਾਂ ਨੇ ਪੂਰੀ ਦਸਤਾਰ ਬੰਨੀ। ਤੇ ਉੱਥੋਂ ਫਿਰ ਸਮਝ ਆ ਰਹੀ ਸੀਗੀ ਕਿ ਦੁਨੀਆ ਨੂੰ ਜਿਹੜਾ ਬਾਣੇ ਦਾ ਲਿਬਾਸ ਆ, ਤੇ ਜਿਹੜੀ 5 ਕਕਾਰੀ ਰਹਿਤ ਹੈਗੀ ਆ, ਉਹ ਜ਼ਰੂਰੀ ਨਹੀਂ ਗਾ ਕਿ ਸਾਰੀ ਦੁਨੀਆ ਐਕਸੈਪਟ ਕਰਦੀ ਹੈਗੀ ਆ। ਤੇ ਇਹ ਵੀ ਗੱਲ ਹੈਗੀ ਆ ਕਿ ਮਤਲਬ ਕਿ ਦੁਨੀਆ ਨੂੰ ਝਾਕਾ ਵੀ ਆ ਕਿ ਉਹ ਤੁਹਾਨੂੰ ਆ ਕੇ ਪੁੱਛਦੇ ਵੀ ਨਹੀਂ ਗੇ ਕਿ ਤੁਸੀਂ ਇਹੋ ਜਿਹਾ ਲਿਬਾਸ ਪਾ ਰਹੇ ਆ। ਤੇ ਖਾਸ ਕਰਕੇ ਜਿਹੜੀ ਵਾਈਡਰ ਕਮਿਊਨਿਟੀ ਆ, ਜਿਸ ਅਸੀਂ ਸਕੂਲ ਸੀਗੇ, ਤੇ ਲੋਕੀ ਨਹੀਂ ਪੁੱਛਦੇ, ਵੈਸੇ ਉਸ ਤਰ੍ਹਾਂ ਆਪਣੇ ਮਨ ਵਿੱਚ ਗੱਲ ਰੱਖ ਲੈਂਦੇ ਹੈਗੇ ਆ। ਤੇ ਫਿਰ ਇਹ ਮਤਲਬ ਕਿ ਡਿਸਕ੍ਰਿਮੀਨੇਸ਼ਨ ਜਿਹੜਾ ਪ੍ਰੂਵ ਕਰਨਾ ਕਾਫੀ ਡਿਫਿਕਲਟ ਹੈਗਾ ਆ। ਪਰ ਜਿੱਥੇ ਵੀ ਮੈਨੂੰ ਕੋਈ ਮੌਕਾ ਮਿਲਿਆ, ਜਿਸ ਅਸੀਂ ਸਕੂਲ ਪੜ੍ਹਦੇ ਸੀ, ਤੇ ਅਸੀਂ ਆਪਣੀਆਂ ਟੀਚਰਸ ਨੂੰ ਆਪਣੇ ਜਿਹੜੇ ਪਿਊਪਲਸ ਨਾਲ ਸੀਗੇ, ਕਾਲਜ ਨਾਲ ਦੇ ਸੀਗੇ, ਉਹਨਾਂ ਨੂੰ ਅਸੀਂ ਹੌਲੀ ਹੌਲੀ ਸਮਝਾਉਂਦੇ ਰਹੇ ਕਿ ਅਸੀਂ ਇਹ ਗੁਰੂ ਦਾ ਅੰਮ੍ਰਿਤ ਛਕਿਆ ਹੈਗਾ, ਤੇ ਅਸੀਂ ਇਸ ਗੱਲ ਕਰਕੇ ਅਸੀਂ ਆਪਣੀ ਦਸਤਾਰ ਬੰਨੀ ਹੈਗੀ ਆ। ਤੇ ਇਹਦਾ ਦਸਤਾਰ ਦਾ ਮੀਨਿੰਗ ਵੀ ਅਸੀਂ ਦੱਸਦੇ ਰਹੇ ਆ ਕਿ ਦਸਤਾਰ ਤਾਂ ਬੰਨੀ ਆ ਕਿਉਂਕਿ ਇਹ ਬਾਹਰ ਦੀ ਸ਼ਾਨ ਆ, ਕਿ ਜਿਹੜੀ ਸਿਧਾਂਤ ਇਕੁਆਲਿਟੀ ਦਾ ਆ, ਕਿ ਅਸੀਂ ਸਾਰਿਆਂ ਦੇ ਨਾਲ ਇਕੁਅਲ ਹੈਗੇ ਆ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਾਰੇ ਹੱਕ ਦਿੱਤੇ ਹੈਗੇ ਬੀਬੀਆਂ ਨੂੰ।
ਤੇ ਗੁਰਬਾਣੀ ਵਿੱਚ ਕਿਹਾ ਸਾਬਤ ਸੂਰਤ ਦਸਤਾਰ ਸਿਰਾ। ਇਹਦਾ ਮੀਨਿੰਗ ਆ ਕਿ ਤੁਸੀਂ ਰੱਬ ਦੇ ਜਿਹੜਾ ਨੈਚੁਰਲ ਤੁਹਾਡਾ ਫੋਰਮ ਆ ਹਿਊਮਨ ਬੀਇੰਗ ਦਾ, ਤੇ ਦਸਤਾਰ ਦੇ ਨਾਲ ਤੁਹਾਡੀ ਇਮੇਜ ਆ ਕੇ ਜਿਸ ਤਰ੍ਹਾਂ ਰੱਬ ਦੀ ਆ। ਸੋ ਇਹ ਗੱਲਾਂ ਅਸੀਂ ਹੌਲੀ ਹੌਲੀ ਸਾਰਿਆਂ ਨੂੰ ਸਮਝਾਉਂਦੇ ਰਹੇ, ਤੇ ਆਪਣੀ ਕਮਿਊਨਿਟੀ ਵਿੱਚ ਵੀ ਸਾਰੇ ਨਹੀਂ ਐਕਸੈਪਟ ਕਰਦੇ ਸੀਗੇ ਉਹਨਾਂ ਦਿਨਾਂ ਵਿੱਚ, ਕਿਉਂਕਿ ਉਹਨਾਂ ਦਿਨਾਂ ਵਿੱਚ ਪਹਿਲੀਆਂ ਦੇ ਵਿੱਚ 1970s ਤੋਂ ਪਹਿਲਾਂ ਬੀਬੀਆਂ ਕੇਸਕੀਆਂ ਬੰਨ੍ਹਦੀਆਂ ਸੀਗੀਆਂ, ਤੇ ਫਿਰ ਹੌਲੀ ਹੌਲੀ ਅਸੀਂ ਪਹਿਲੀਆਂ ਪਾਇਨੀਅਰ ਬੀਬੀਆਂ ਸੀਗੀਆਂ ਜਿਨ੍ਹਾਂ ਨੇ ਆਪਣੀ ਫੁੱਲ ਪੂਰੀ ਦਸਤਾਰ ਬੰਨ੍ਹੀ, ਤੇ ਹੌਲੀ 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 ਦੁਨੀਆ ਸੰਗਤ ਜਿਹੜੀ ਆ, ਸੰਗਤ ਦੇ ਮਨ ਵੀ ਬਦਲਦੇ ਰਹੇ। ਤੇ ਹੁਣ ਤਾਂ ਬਹੁਤ ਗੁਰੂ ਸਾਹਿਬ ਜੀ ਦੀ ਮਿਹਰ ਆ, ਹੁਣ ਤਾਂ ਬਹੁਤ ਬੀਬੀਆਂ ਜਿਹੜੀਆਂ ਅੰਮ੍ਰਿਤਧਾਰੀ ਆ, ਦਸਤਾਰਾਂ ਬੰਨ੍ਹਦੀਆਂ, ਮਹਾਰਾਜ ਦੀ ਅਪਾਰ ਬਖਸ਼ਿਸ਼ ਹੈਗੀ ਆ, ਪਰ ਉਹਨਾਂ ਦੇ ਨਾਂ ਵਿੱਚ ਕੁਛ ਡਿਫਿਕਲਟੀ ਸੀਗੀਆਂ। ਹਾਂਜੀ ਭੈਣ ਜੀ। ਸੋ ਭੈਣ ਜੀ ਜਿੱਦਾਂ ਹੁਣ ਇਸ ਟਾਈਮ ਦੇ ਵਿੱਚ ਸਪੈਸ਼ਲੀ ਇਕੁਆਲਿਟੀ ਜਦੋਂ ਚਾਹੀਦੀ ਵੀ ਆ, ਨਾਲੇ ਟੋਲਰੈਂਸ ਵੀ ਚਾਹੀਦੀ ਹੈ। ਸੋ ਭੈਣ ਜੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਭੈਣ ਜੀ ਤੁਸੀਂ ਸਿੱਖ ਜਿੱਦਾਂ ਹਾਈਲੀ ਐਜੂਕੇਟਿਡ ਹੈਗੇ ਆ, ਤੁਸੀਂ ਪਹਿਲੇ ਤੋਂ ਹਨਾ ਤੁਹਾਡਾ ਮਨ ਲੱਗਾ ਹੈਗਾ ਜਿੱਦਾਂ ਗੁਰੂ ਸਾਹਿਬ ਦੇ ਨਾਲ ਤੁਸੀਂ ਦੱਸਿਆ, ਤੁਸੀਂ ਕੀਰਤਨ ਵੀ ਕਰਦੇ ਹੈਗੇ ਆ, ਬਾਣੀ ਵੀ ਪੜ੍ਹਦੇ ਹੈਗੇ ਆ, ਤੁਸੀਂ ਵਿਆਹ ਵੀ ਹੋਇਆ ਸੀ, ਤੁਸੀਂ ਪੇਰੈਂਟ ਵੀ ਹੈ, ਤਾਂ ਭੈਣ ਜੀ ਤੁਸੀਂ ਸੰਗਤ ਨੂੰ ਦੱਸੋ ਹਾਊ ਹੈਜ਼ ਸਿੱਖੀ ਹੈਲਪਡ ਯੂ ਇਨ ਯੋਰ ਲਾਈਫ ਭੈਣ ਜੀ? ਜੀ ਮੇਨ ਗੱਲ ਇਹ ਹੈਗੀ ਆ ਕਿ ਜਿਹੜਾ ਸਾਡਾ ਮਨੋਵਿਰਾਰ ਜੀਵਨ ਦਾ ਇੱਕ ਮੁੱਢ ਬਣਿਆ ਆ, ਜਿਸ ਤਰ੍ਹਾਂ ਜਿਹਨੂੰ ਅਸੀਂ ਮੂਲ ਵੀ ਕਹਿੰਦੇ ਆ, ਜਿਹੜਾ ਸਾਡਾ ਰੂਟ ਬਣਿਆ ਆ ਕਿ ਅਸੀਂ ਇਸ ਜਨਮ ਲਿਆ ਹੈਗਾ, ਪਰ ਅਸੀਂ ਇਸ ਜਨਮ ਦੇ ਵਿੱਚ ਲਾਹਾ ਖੱਟ ਕੇ ਜਾਈਏ, ਤੇ ਲਾਹਾ ਖੱਟਣਾ ਕਿ ਗੁਰੂ ਸਾਹਿਬ ਜੀ ਦੀ ਸੇਵਾ ਕਰਨੀ ਆ। ਸਭ ਤੋਂ ਉੱਤਮ ਸੇਵਾ ਹੈਗੀ ਨਾਮ ਜਪਣਾ। ਨਾਮ ਜਪ ਕੇ ਤੇ ਮਹਾਰਾਜ ਦੇ ਨਾਲ ਸਦਾ ਵਾਸਤੇ ਅਸੀਂ ਕੁਛ ਨਹੀਂ ਕਰਨ ਜੋਗੇ ਹੈਗੇ ਭੈਣ ਜੀ। ਗੁਰੂ ਸਾਹਿਬ ਜੀ ਆਪ ਆਪਣੀ ਸੇਵਾ ਲੈਂਦੇ ਹੈਗੇ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਇੰਟੀਗ੍ਰੇਟ ਕਰਨੀ ਹੈ ਬਹੁਤ ਜ਼ਰੂਰੀ ਗੱਲ। ਤੇ ਛੋਟੀ ਜਿਹੀ ਉਮਰ ਤੋਂ ਇਹ ਸਿੱਖਿਆ ਮਿਲੀ, ਜਾਣੀ ਕਿ ਵੈਨਸਡੇ ਈਵਨਿੰਗ ਕਈ ਵਾਰੀ 7 ਵਜੇ ਸੰਗਤ ਘਰ ਆ ਜਾਂਦੀ ਸੀਗੀ, ਤੇ ਆ ਕੇ ਨਾਮ ਜਪਦੇ ਸੀ। 1 ਘੰਟੇ ਦਾ ਹੁੰਦਾ ਸੀ ਪ੍ਰੋਗਰਾਮ ਸਾਡੇ ਘਰ, ਜ਼ਿਆਦਾ ਮਤਲਬ ਕਿ ਜ਼ਿਆਦਾ ਕੰਪਲਿਕੇਟਡ ਨਹੀਂ ਸੀ ਕਰਦੇ। ਥੋੜਾ ਬਹੁਤਾ ਫਲ ਫਰੂਟ ਕੱਟ ਲੈਣਾ, ਪ੍ਰਸ਼ਾਦ ਬਣਾ ਲੈਣਾ, ਤੇ ਨਾਲ ਅਸੀਂ ਜਿਹੜੇ ਗੁਰਸਿੱਖ ਦੁੱਧ ਨੂੰ ਕਹਿੰਦੇ ਆ ਸਮੁੰਦਰ ਤਿਆਰ ਕਰ ਲੈਣਾ, ਵਿੱਚ ਥੋੜੇ ਜਿਹੇ ਬਦਾਮ ਪਾ ਲੈਣੇ, ਤੇ ਸਾਰੀ ਸੰਗਤ ਨੇ 1 ਘੰਟਾ ਘਰ ਆ ਕੇ ਨਾਮ ਜਪਣਾ, ਤੇ ਉਸ ਤੋਂ ਬਾਅਦ ਸਾਰਿਆਂ ਨੇ ਘਰ ਚਲ ਜਾਣਾ। ਬੁੱਧਵਾਰ ਦੇ ਸ਼ਾਮ ਦੇ ਦੀਵਾਨ ਹੁੰਦਾ ਸੀਗਾ। ਤੇ ਇਸੇ ਤਰ੍ਹਾਂ ਹੀ ਬਸ ਮਾਤਾ ਪਿਤਾ ਨੇ ਇਹੀ ਸਾਨੂੰ ਸਿੱਖਿਆ ਦਿੱਤੀ ਕਿ ਗੁਰਬਾਣੀ ਪੜ੍ਹਨੀ ਆ, ਤੇ ਆਪਣਾ ਪ੍ਰੇਮ ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਗੂੜਾ ਸੰਬੰਧ ਜੋੜ ਕੇ ਰੱਖਣਾ। ਤੇ ਮਹਾਰਾਜ ਨੇ ਏਦਾਂ ਦਾ ਢੋ ਮੇਲਾ ਬਣਾ ਦਿੱਤਾ, ਸੰਗਤ ਤੇ ਸਾਧਾਂ ਦੀ ਸੰਗਤ ਕਰਨੀ, ਤੇ ਮਤਲਬ ਕਿ ਅਸੀਂ ਚੀਜ਼ ਹੈਗੇ ਆ ਤੇ ਨਿਵਾਣੇ ਜੇ ਆ, ਤੇ ਜ਼ਰੂਰ ਗੁਰਸਿੱਖਾਂ ਦੇ ਜੀਵਨ ਦੇ ਵਿੱਚ, ਹਰ ਇੱਕ ਦੇ ਜੀਵਨ ਦੇ ਵਿੱਚ ਜ਼ਰੂਰ ਕੋਈ ਔਕੜਾਂ ਆਉਂਦੀਆਂ ਆ, ਸਟਰਗਲਸ ਆਉਂਦੀਆਂ, ਕਿ ਅਸੀਂ ਇਸ ਦੁਨੀਆ ਦੇ ਵਿੱਚ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਮਾਇਆ ਦਾ ਜਾਲ ਨਾਲੋਂ ਨਾਲ ਚੱਲਦਾ ਆ, ਤੇ ਉਹਦੇ ਨਾਲ ਸਾਨੂੰ ਚੁਣੌਤੀਆਂ ਵੀ ਹੈਗੀਆਂ। ਤੇ ਬਸ ਇਹੀ ਆ ਕਿ ਗੁਰੂ ਸਾਹਿਬ ਜੀ ਦੇ ਮੂਹਰੇ ਹਰ ਵੇਲੇ ਅਰਦਾਸ ਕਰਨੀ, ਸਾਂਝ ਪਾ ਕੇ ਰੱਖਣੀ। ਉਹਨਾਂ ਦੇ ਸਭ ਤੋਂ ਵੱਡੇ ਸਾਡੇ ਰਿਸ਼ਤੇਦਾਰ ਗੁਰੂ ਸਾਹਿਬ ਜੀ ਆ, ਤੇ ਉਹ ਸਭ ਤੋਂ ਸਾਡੇ, ਉਹ ਸਾਰਾ ਕੁਛ ਆ ਸਾਡੇ ਵਾਸਤੇ, ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਹਰ ਇੱਕ ਕੰਮ ਦੇ ਵਿੱਚ ਮਹਾਰਾਜ ਮੋਹਰੇ ਆ। ਬਸ ਇਸ ਤੋਂ ਕੋਈ ਉੱਚੀ ਚੀਜ਼ ਨਹੀਂ ਗੀ। ਜੀ ਭੈਣ ਜੀ। ਸੋ ਬਿਲਕੁਲ ਭੈਣ ਜੀ, ਬਹੁਤ ਹੀ ਸੋਹਣਾ ਤੁਸੀਂ ਸੰਗਤ ਨੂੰ ਦੱਸਿਆ ਹੈਗਾ ਆ। ਕੁਛ ਨਹੀਂ ਹੁੰਦਾ ਤਾਂ ਪਤਾ ਵੀ ਨਹੀਂ ਚੱਲਦਾ ਉਹਦੇ ਕਹੇ ਤੋਂ ਬਗੈਰ, ਆਪਾਂ ਇਹ ਹਮੇਸ਼ਾ ਭੁੱਲ ਜਾਂਦੇ ਹੈਗੇ ਆ। ਪਰ ਹਨਾ ਜਿੱਦਾਂ ਹੁਣ ਤੁਸੀਂ ਸੰਗਤ ਨੂੰ ਅੱਜ ਯਾਦ ਕਰਾਇਆ ਹੈਗਾ ਵੇ, ਉਹਦੇ ਨਾਲ ਜਦੋਂ ਵੀ ਕੁਛ ਕਰਨਾ ਹੈਗਾ, ਜਾਂ ਕੋਈ ਉਹਦਾ ਅੰਤ ਆਸਰਾ ਲਾ ਕੇ ਤੁਸੀਂ ਤੁਰੋ, ਜਾਂ ਉਹ ਅਰਦਾਸ ਕਰਕੇ ਹੋਵੇ ਤੁਸੀਂ ਤੁਰੋ, ਤਾਂ ਬੰਦਾ ਦਾ ਹਮੇਸ਼ਾ ਕਾਮਯਾਬ ਹੁੰਦਾ ਆ। ਸੋ ਭੈਣ ਜੀ, ਇੰਦਰਪਾਲ ਭੈਣ ਜੀ, ਤੁਸੀਂ ਇਹ ਵੀ ਮੈਂਸ਼ਨ ਕੀਤਾ ਸੀ ਵੀ ਤੁਸੀਂ ਕੋ ਚੇਅਰ ਹੈਗੇ ਆ ਸਿੱਖ ਸੁਸਾਇਟੀ ਕੰਮ ਦੇ ਵਿੱਚ। ਕਿੰਨਾ
amazing ਹੈਗਾ ਵੀ ਤੁਸੀਂ ਇੱਕ ਤਾਂ ਤੁਸੀਂ CPS ਦੇ ਵਿੱਚ ਇਕੁਆਲਿਟੀ ਦਾ ਫੋਰਫਰੰਟ ਤੇ ਕੰਮ ਕਰ ਰਹੇ ਆ, ਤਾਂ ਨਾਲੇ ਤੁਸੀਂ ਦੂਜੇ ਪਾਸੇ ਗ੍ਰੈਂਡ ਪ੍ਰੋਸੀਕਿਊਸ਼ਨ ਸਰਵਿਸ ਦੇ ਕੋ-ਚੇਅਰ ਹੈਗੇ ਆ ਸਿੱਖ ਸੁਸਾਇਟੀ। ਤੁਸੀਂ ਥੋੜੀ ਬਾਰੇ ਸੰਗਤ ਨੂੰ ਦੱਸੋ ਇਹਦਾ ਮਤਲਬ ਕੀ ਆ। Tell us about your role, ਭੈਣ ਜੀ, ਪਲੀਜ਼। ਜੀ ਹਾਂਜੀ ਪਰਮਿੰਦਰ ਜੀ, ਇਹ ਵੀ ਜਿਹੜੀ ਇਹ ਸੇਵਾ ਮਿਲੀ ਆ ਤੇ ਪਿਛਲੇ ਸਾਲ ਜਦੋਂ ਹਲੇ ਲੋਕਡਾਊਨ ਸ਼ੁਰੂ ਹੀ ਸੀਗਾ ਤੇ ਉਸ ਵੇਲੇ ਇਹ CPS ਦੇ ਵਿੱਚ ਜਸਵੰਤ ਭੈਣ ਜੀ ਦੇ ਨਾਲ ਉਹਨਾਂ ਨੇ ਸਲਾਹ ਕੀਤੀ ਸੀ 10 ਦਿਨਾਂ ਵੀ ਅਸੀਂ ਸਿੱਖ ਸੁਸਾਇਟੀ ਸਿੱਖ ਸਟਾਫ ਨੈਟਵਰਕ ਸ਼ੁਰੂ ਕਰਨੀ ਹੈਗੀ ਆ। ਤੇ ਅਸੀਂ ਫਿਰ ਉਹਦੇ ਵਿੱਚ ਸਾਨੂੰ ਇਨਵਾਈਟ ਕੀਤਾ ਸੀਗਾ ਕਿ ਤੁਸੀਂ ਆ ਕੇ ਵਿੱਚ ਹਿੱਸਾ ਪਾਓ ਕਿਉਂਕਿ ਤੁਸੀਂ ਗੁਰਸਿੱਖ ਹੈਗੇ ਆ। ਤੇ ਅਸੀਂ ਫਿਰ ਇਹ ਸੇਵਾ ਨੂੰ ਮਨਜ਼ੂਰ ਕਰ ਲਿਆ ਸੀਗਾ। ਤੇ ਇਹ ਸੇਵਾ ਇਹੀ ਹੈਗੀ ਆ ਕਿ ਕਿਉਂਕਿ ਅਸੀਂ ਤੁਸੀਂ ਜਿਹੜੇ ਸੰਗਤਾਂ ਕਿ ਵੈਸੇ ਤਾਂ ਅਸੀਂ ਗੁਰਦੁਆਰਿਆਂ ਦੇ ਵਿੱਚ ਮਿਲਦੇ ਆ, ਸਾਡੇ ਆਪਣੇ ਪਰਸਨਲ ਲਾਈਫ ਵਿੱਚ ਸਿੱਖੀ ਚੱਲਦੀ ਆ, ਜਿਸ ਵੇਲੇ ਅਸੀਂ ਕੰਮਾਂ ਦੇ ਵਿੱਚ ਹੁੰਦੇ ਆ, ਜਿਸ ਤਰ੍ਹਾਂ ਹੁਣ ਅਸੀਂ ਸਿਵਲ ਸਰਵਿਸ ਵਿੱਚ ਆ, ਜਿਹੜੀ CPS ਆ ਜਿਹਨੂੰ ਅਸੀਂ ਕਹਿੰਦੇ ਆ ਕਰਾਊਨ ਪ੍ਰੋਸੀਕਿਊਸ਼ਨ ਸਰਵਿਸ, ਤੇ ਹੋਰ ਬਥੇਰੇ ਮਹਿਕਮੇ ਹੈਗੇ ਆ ਸਿਵਲ ਸਰਵਿਸ ਗਵਰਨਮੈਂਟ ਵਿੱਚ। ਤੇ ਉੱਥੇ ਜਿਹੜਾ ਮਾਹੌਲ ਹੈਗਾ ਆ ਉਹਦੇ ਵਿੱਚ ਇਹੀ ਹੁੰਦਾ ਆ ਕਿ ਤੁਸੀਂ ਆਪਣਾ ਕੰਮ ਕਰਦੇ ਆ। ਤੇ ਦੂਜੇ ਪਾਸੇ ਇਹ ਆ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੀ ਇਕੁਆਲਿਟੀ ਦਾ ਜਿਹੜਾ ਏਜੰਡਾ ਚੱਲੀ ਆ ਰਿਹਾ, ਇਹ ਸਾਰਿਆਂ ਨੂੰ ਮਿਲ ਨਾਲ ਲੈ ਕੇ ਚੱਲਣਾ, ਸਾਰਿਆਂ ਦੇ ਨਾਲ ਇਕੱਠੇ ਹੋ ਕੇ ਕੰਮ ਕਰਨਾ। ਤੇ ਸਿੱਖ ਸੁਸਾਇਟੀ ਦਾ ਇਹੀ ਹੈਗਾ ਮਕਸਦ ਕਿ ਜਿਹੜੀ ਸਿੱਖੀ ਆ ਇਹ ਉਹਦੀ ਜਿਹੜੀ ਜਾਣਕਾਰੀ ਆ ਉਹ ਸਾਰਿਆਂ ਨੂੰ ਦੇਣੀ ਤੇ ਸਾਰਿਆਂ ਨੂੰ ਸਮਝਾਉਣਾ ਕਿ ਗੁਰੂ ਸਾਹਿਬ ਜੀ ਦੀ ਜਿਹੜਾ ਧਰਮ ਆ, ਵੀ ਗੁਰੂ ਸਾਹਿਬ ਜੀ ਨੇ ਇਹ ਧਰਮ ਦੇ ਵਿੱਚ ਸਾਨੂੰ ਕੀ ਦੱਸਿਆ, ਕਿ ਇਹਦਾ ਮੀਨਿੰਗ ਕੀ ਆ ਸਿੱਖੀ ਦਾ। ਕਿਉਂਕਿ ਕਿੰਨੇ ਆਪਣੇ ਸਟਾਫ ਹੈਗੇ ਆ, ਜਿਹੜੇ ਵਕੀਲ ਹੈਗੇ ਆ, ਹੋਰ ਵੀ ਬਥੇਰੀਆਂ ਰੋਲਾਂ ਵਿੱਚ ਹੈਗੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਜਨਮ ਹੋਏ ਆ। ਕੋਈ ਸਿੱਖ ਹੈਗੇ ਆ ਕਿ ਜਿਹੜੇ ਹਾਲੇ ਨਿਯਮਧਾਰੀ, ਤੇ ਦੂਜੇ ਹੈਗੇ ਜਿਨ੍ਹਾਂ ਨੇ ਖੰਡੇ ਦੇ ਪੌਲ ਦਾ ਅੰਮ੍ਰਿਤ ਛਕਿਆ ਹੈਗਾ ਆ। ਤੇ ਇਹਦੇ ਵਿੱਚ ਇਹੀ ਹੈਗਾ ਕਿ ਜਿਹੜੇ ਸਾਡੀ ਸਿੱਖ ਸਟਾਫ ਹੈਗੇ ਆ, ਅਸੀਂ ਉਹਨਾਂ ਦੇ ਹੱਕ ਵਿੱਚ ਬੋਲਦੇ ਹੈਗੇ ਆ। ਸਾਡੀ ਜਿਹੜੀ ਸਿੱਖ ਸੁਸਾਇਟੀ ਹੈਗੀ ਆ ਉਹ ਉਹਨਾਂ ਦੇ ਸਾਥ ਦੇਣ ਵਾਸਤੇ ਸ਼ੁਰੂ ਕੀਤੀ ਹੈਗੀ ਆ, ਸਥਾਪਿਤ ਕੀਤੀ ਹੈਗੀ ਆ। ਤੇ ਇਹਦੇ ਵਿੱਚ ਨਾਲੋਂ ਨਾਲ ਅਸੀਂ ਸਾਰਿਆਂ ਨੂੰ, ਗਵਰਨਮੈਂਟ ਨੂੰ ਸਮਝਾ ਰਹੇ ਆ ਕਿ ਗੁਰੂ ਸਾਹਿਬਾਂ ਦੇ ਹੁਕਮ ਕੀ ਆ, ਗੁਰੂ ਦੇ ਸਿੱਖ ਕਿਉਂ ਬਾਣਾ ਪਾਉਂਦੇ ਆ, ਕਿਉਂ ਪੰਜ ਕਕਾਰੀ ਰਹਿਤ ਰੱਖਦੇ ਹੈਗੇ ਆ। ਤੇ ਇਹ ਬਹੁਤ ਇੰਪੋਰਟੈਂਟ ਚੀਜ਼ਾਂ ਹੈਗੀਆਂ ਕਿਉਂਕਿ ਸਾਡੇ ਨਾਲ ਜਿਸ ਤਰ੍ਹਾਂ ਚੱਲੀ ਆਉਂਦਾ ਕਿ ਜ਼ਰੂਰ ਨਫ਼ਰਤਾਂ ਹੁੰਦੀਆਂ, ਕੋਈ ਸਿੱਧੀ ਗੱਲ ਨਹੀਂ ਕਰਦਾ ਹੁੰਦਾ, ਕੋਈ ਨਹੀਂ ਕਹਿੰਦਾ ਕਿ ਅਸੀਂ ਤੁਹਾਨੂੰ ਬੁਰਾ ਸਮਝਦੇ ਆ, ਪਰ ਕਿਸੇ ਦੇ ਬਿਹੇਵੀਅਰ ਤੋਂ, ਕਿਸੇ ਦੀਆਂ ਗੱਲਾਂ ਤੋਂ ਵੀ ਪਤਾ ਲੱਗ ਜਾਂਦਾ ਕਿ ਸ਼ਾਇਦ ਇਹ ਲੋਕ ਸਾਨੂੰ ਨਹੀਂ ਸਮਝਦੇ ਹੈਗੇ। ਪਰ ਇਹਦੇ ਵਿੱਚ ਅਸੀਂ ਆਪਣੀ ਆਵਾਜ਼ ਉਠਾਈ ਹੈਗੀ ਆ ਸਿੱਖ ਧਰਮ ਦੇ ਵਾਸਤੇ, ਤਾਂ ਕਿ ਸਿੱਖ ਧਰਮ ਦੀ ਸ਼ਾਨ ਹੋਵੇ ਗਵਰਨਮੈਂਟ ਦੇ ਵਿੱਚ। Thank you, Benji. So, Sangat ji, having heard Inderpal Benji's story, मैं amazed हैगी that इस को पहला S role हैगा, inclusion and community manager लगे हैगे काम ते, तां नाले co-chair हैगी आ Sikh society दे विच, and जिद्दां सानू पता लगदा हैगा आ इस role दे विच there's real clarity वे की CPS करना चाहुंदे हैगे जां civil service कर रहे हैगे आ। We have faith and we have equality and inclusion on their agenda, and ਇਹ ਇੱਦਾਂ ਹੀ ਹੋਣਾ ਚਾਹੀਦਾ ਆ। ਜਦੋਂ ਤੁਸੀਂ ਮਾਈਨੋਰਿਟੀ ਗਰੁੱਪ ਹੁੰਦੇ ਕਿਤੇ, ਤਾਂ ਬੰਦੇ ਨੂੰ ਇਹ ਹੋਣਾ ਚਾਹੀਦਾ ਵੀ ਤੁਹਾਡੀ ਕਿਸੇ ਨੇ ਗੱਲ ਸੁਣਨੀ ਹੈਗੀ ਆ। ਅਸੀਂ ਇੱਕ ਦੂਜੇ ਤੋਂ ਸਾਰੇ ਡਿਫਰੈਂਟ ਹੈਗੇ ਆ, ਕਿਸੇ ਦਾ ਡਿਫਰੈਂਟ ਬਾਣਾ ਪਾਇਆ, ਧਰਮ ਡਿਫਰੈਂਟ ਹੁੰਦੇ ਆ, ਪਰ ਸਾਨੂੰ ਟੋਲਰੈਂਸ ਤੇ ਇਕੁਆਲਿਟੀ ਚਾਹੀਦੀ, ਤਾਂ ਇਹ ਸਾਡਾ ਸਿੱਖੀ ਦੇ ਵਿੱਚ ਲਿਖਿਆ ਹੈਗਾ ਆ। ਸੋ ਭੈਣ ਜੀ ਆਪਣੀ ਸਟੋਰੀ ਦੱਸ ਕੇ ਸਾਨੂੰ ਇਹ ਦਿਖਾ ਰਿਹਾ ਹੈ ਸਿੱਖ ਸੁਸਾਇਟੀ and the vision of spreading the Guru's word in the workplace alongside other faiths. That's what the Sikh society, and being the co-chair, that's the vision that they are taking on. So this is what the real message of the Gurus is, that no matter kithe tusi hage, kithe tusi rende hage, to live an honest and truthful life. So Inderpal Benji,
ਸਾਨੂੰ ਦੱਸ ਕੇ ਆਪਣੀ ਸਟੋਰੀ ਸ਼ੇਅਰ ਕਰਕੇ is a true ambassador of Sikhi. Sangat ji, we mustn't forget also the first ambassador of Sikhi in the Western world, Sant Teja Singh ji, the founding father, the Bani Pita of Kalgita Trust. He achieved the Gold Medal Award from the Khalsa College, Amritsar, in his studies at the mere age of 23. ਸਿਰਫ 23 ਸਾਲਾਂ ਦਾ ਸੀ ਜਦੋਂ ਗੋਲਡ ਮੈਡਲ ਮਿਲਿਆ ਸੀ ਕਾਲਜ ਤੇ ਉਸ ਪੜ੍ਹਾਈ ਵਾਸਤੇ ਇੰਨੀ ਤਰੱਕੀ ਕੀਤੀ ਸੀ। So, Sangat ji, let us learn more about Sant Teja Singh ji by watching this short video. Sant Teja Singh ji, the founder of Badu Sahib. Gold medalist in MA from Khalsa College, Amritsar at the age of 23. Cleared civil services exam at the age of 25 and shunned the job of Salt Commissioner under the British government to propagate the noble cause of education. First Sikh principal of Khalsa College, Amritsar at the age of 28. First turbaned Sikh student in Cambridge University, UK at the age of 29. In 1910, established the first Gurudwara in Canada, UK and USA. First Sikh graduate from Harvard University, USA at the age of 34. In 1913, restored the equal rights of Indians to stay in Canada who were otherwise being deported to Honduras. First Sikh principal of the inaugural Teacher Training College at Banaras Hindu University at the age of 42. Appointed principal at Akal Degree College, Mastuana Sahib at the age of 46. Blessed Sant Teja Singh ji, first Nanakian global envoy, embarked on an unmatched and ambitious mission to fulfill the divine wishes of Sri Guru Nanak Dev Ji Maharaj as expressed by Baba Attar Singh ji, and helped people transform and organize for their worldly survival, enhance their spiritual poise, and connect them to the Guru. In 1956, at the age of 80, he presented the divine vision of Guru Nanak Dev Ji in World Religious Congress, Japan. Revealed Tapobhumi Badu Sahib at the age of 80. In 1959, Sant Teja Singh ji, with a small and dedicated jatha of about 20 devotees, tracked more than 20 miles in the Himalayas to reach Badu Sahib. They set up a makeshift camp and built a mud hut in which the first Sri Akhand Path of Sri Guru Granth Sahib ji was initiated. At the successful completion of Sri Akhand Path Sahib with teary eyes, Sant Teja Singh ji performed an ardas. True Master, when will you usher in the time when students from all over the world gather here and shape their lives in accordance with the teachings of Guru Nanak and bring peace to the world? In 1963, Sant Teja Singh ji established the Kalgidhar Trust and blessed Baba Iqbal Singh ji with the sewa of transforming the young people through the synthesis of modern worldly education based on Sikh ideals. Merged with divine light at the age of 88 in 1965, Sant Teja Singh ji, with Sri Guru Nanak Dev Ji Maharaj Ji's blessings, completed his final journey from this world on 3rd of July 1965 and merged with the lotus feet of Sri Guru Maharaj Ji's eternal divine light. Sangat ji, this is the work of a Sikh ambassador. Sant Teja Singh showed himself to the world and showed Sikhi to the world. Sangat ji, it's a real honor to hear that the province of British Columbia, Canada, has recognized Sant Teja Singh's contribution to the community by proclaiming Sant Teja Singh Day on the 1st of July. And every day going forward. ਆਪਾਂ ਸੁਣ ਕੇ ਕਿੱਦਾਂ ਹੈਰਾਨ ਹੈਗੇ ਆ ਵੇ ਜਿੱਦਾਂ
ਉਹਦੇ ਨਾਂ ਦਾ ਹੈਗਾ ਦਿਨ ਹੈਗਾ ਮਨਾਉਣ ਦਾ, ਹਰੇਕ ਸਾਲ ਉਹਨਾਂ ਨੇ ਮਨਾਉਣਾ ਹੈਗਾ। ਪਰ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਸੰਤ ਤੇਜਾ ਸਿੰਘ ਨੇ ਕਿੰਨਾ ਕੁਛ ਕੈਨੇਡਾ ਦੇ ਵਿੱਚ ਕੀਤਾ ਸੀ ਸਿੱਖਾਂ ਵਾਸਤੇ। Inderpal Benji, it's great to hear your inspiring story and the work that you are doing spreading Sikh awareness in the workplace, working with other faiths to create tolerance. So Benji, ਤੁਸੀਂ ਸੰਤ ਤੇਜਾ ਸਿੰਘ ਕੰਟਰੀਬਿਊਸ਼ਨ ਦੇਖਿਆ ਸੀ ਤਾਂ ਵੈਸਟਰਨ ਵਰਲਡ ਦੇ ਵਿੱਚ, ਤਾਂ ਤੁਸੀਂ ਸੰਗਤ ਨੂੰ ਕੀ ਕਹੋਗੇ ਸੰਤ ਤੇਜਾ ਸਿੰਘ ਵਾਸਤੇ ਵੀ, what can we take away from his work, his contribution, what he did in Canada, Benji? ਬਹੁਤ ਜ਼ਿਆਦਾ ਉੱਚੀ ਸੋਚ ਵਾਲੀ ਆਤਮਾ ਸੀਗੇ ਅਲੋਂਗਸਾਈਡ ਸੰਤ ਬਾਬਾ ਅਤਰ ਸਿੰਘ ਜੀ, ਤੇ ਇਸ ਤਰ੍ਹਾਂ ਦੀਆਂ ਇੰਨੀਆਂ ਨਿਰਮਲ ਰੂਹਾਂ ਕਿ ਜਿਨ੍ਹਾਂ ਨੇ ਇੰਨੀ ਉੱਚੀਆਂ ਸੇਵਾ ਕੀਤੀਆਂ ਤੇ ਗੁਰਸਿੱਖੀ ਦੇ ਬੀਜ ਲਾਏ ਇਹਨਾਂ ਮੁਲਕਾਂ ਵਿੱਚ, ਇਸ ਮੁਲਕ ਵਿੱਚ, ਕੈਨੇਡਾ ਵਿੱਚ ਤੇ USA ਦੇ ਵਿੱਚ। ਤੇ ਸੰਤ ਬਾਬਾ ਜੀ ਤੇਜਾ ਸਿੰਘ ਜੀ ਨੇ ਇੰਨੇ ਵਿਦਵਾਨ ਸੀਗੇ, ਐਜੂਕੇਟਿਡ ਸੀਗੇ ਕਿ ਉਹਨਾਂ ਕੋਲ ਪੂਰੀ ਹਿੰਮਤ ਸੀਗੀ ਕਿ ਸਿੱਖੀ ਦੀ ਪ੍ਰੋਫਾਈਲ ਵਧਾਉਣੀ, ਤੇ ਉਹਨਾਂ ਨੇ ਇਹ ਬਹੁਤ ਉੱਚੀ ਸੇਵਾ ਕੀਤੀ ਜਿਹਦੇ ਵਿੱਚ ਤੁਸੀਂ ਇਹੀ ਸਮਝ ਲਓ ਕਿ ਪਹਿਲੇ ਜਿਹੜੇ ਗੁਰਦੁਆਰੇ ਸੀਗੇ ਕੈਨੇਡਾ ਤੇ USA ਦੇ ਵਿੱਚ ਤੇ ਇਸ ਮੁਲਕ ਵਿੱਚ, ਉਹ ਨੀਹਾਂ ਜਿਹੜੀਆਂ ਸੀ ਉਹਨਾਂ ਨੇ ਰੱਖੀਆਂ। ਤੇ ਜਿਹੜੇ ਮਤਲਬ ਕਿ ਉਹ ਜਿਹੜੀਆਂ ਯੂਨੀਵਰਸਿਟੀਜ਼, ਟੌਪ ਯੂਨੀਵਰਸਿਟੀਜ਼ ਆ ਕਿ ਜਿਸ ਤਰ੍ਹਾਂ ਹਾਰਵਰਡ ਆ ਤੇ ਇੱਥੇ ਕੈਂਬਰਿਜ ਯੂਨੀਵਰਸਿਟੀ, ਤੇ ਜਿੱਥੇ ਆਪਣੇ ਲੋਕਾਂ ਨੂੰ ਉਹ ਤਾਂ ਬ੍ਰਿਟਿਸ਼, ਜਿਸ ਤਰ੍ਹਾਂ ਤੁਸੀਂ ਦੱਸਿਆ ਭੈਣ ਜੀ, ਬ੍ਰਿਟਿਸ਼ ਰਾਜ ਦੇ ਸਮੇਂ ਤੇ ਉਹ ਵੈਸਟਰਨ ਵਰਲਡ ਵਿੱਚ ਆਏ ਸੀਗੇ ਤੇ ਉਹਨਾਂ ਨੇ ਕਿੰਨੇ ਸਕਸੈਸਫੁਲ ਹੋਏ, ਕਿੰਨੇ ਸਫਲ ਹੋਏ ਗੁਰੂ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ। ਤੇ ਉਹਨਾਂ ਨੇ ਮਤਲਬ ਕਿ ਜਿਸ ਵੇਲੇ ਗੁਰਦੁਆਰਾ ਉੱਥੇ ਸਥਾਪਿਤ ਕਰਨ ਲੱਗੇ ਕੈਨੇਡਾ, ਤੇ ਉੱਥੇ ਗੋਰਿਆਂ ਨੇ ਆਪਣੇ ਜਿਹੜੇ ਕੈਨੇਡੀਅਨ ਸੀਗੇ ਉਹਨਾਂ ਨੇ ਰੈਜ਼ਿਸਟ ਕੀਤਾ ਤੇ ਉਹਨਾਂ ਨੇ ਪ੍ਰੋਟੈਸਟ ਕੀਤਾ ਕਿ ਇੱਥੇ ਗੁਰਦੁਆਰਾ ਨਹੀਂ ਬਣ ਸਕਦਾ। ਤੇ ਸੰਤ ਬਾਬਾ ਤੇਜਾ ਸਿੰਘ ਨੇ ਹਿਊਮਨ ਰਾਈਟਸ ਦੀ ਸਪੀਚ ਕੀਤੀ, ਜਿੱਥੋਂ ਉਹਨਾਂ ਨੇ ਬਿਲਕੁਲ ਸਾਰਿਆਂ ਦੇ ਮਨਾਂ ਨੂੰ ਜਿੱਤ ਲਿਆ ਤੇ ਮਨਾ ਲਿਆ ਕਿ ਇੱਥੇ ਸਿੱਖ ਰਹਿ ਵੀ ਸਕਦੇ ਆ ਤੇ ਇੱਥੇ ਆਪਣੀ ਗੁਰਦੁਆਰੇ ਨੂੰ ਇਸਟੈਬਲਿਸ਼ ਕਰਕੇ ਤੇ ਇੱਥੇ ਵਰਸ਼ਿਪ ਵੀ ਕਰਨਗੇ। ਤੇ ਉੱਥੋਂ ਜਿੰਨੇ ਲੋਕਾਂ ਨੇ ਉਹਨਾਂ ਨੇ ਦੀ ਹਿਊਮਨ ਰਾਈਟਸ ਦੀ ਸਪੀਚ ਸੁਣੀ ਸੀ, ਉਹ ਸਾਰੇ ਉਹਨਾਂ ਵੱਲ ਦੇ ਹੋ ਗਏ, ਗੁਰੂ ਸਾਹਿਬ ਜੀ ਦੇ ਸਿੱਖੀ ਦੇ ਹੱਕ ਵਿੱਚ ਹੋ ਗਏ। ਇੰਨਾ ਸਫਲ ਹੋਇਆ ਕਿ ਇਸ ਵੇਲੇ ਕੈਨੇਡਾ ਵਿੱਚ ਸਿੱਖ ਰਾਜ ਕਰ ਰਹੇ ਆ। ਮੈਨੀ ਸਟੇਟਸ ਦੇ ਵਿੱਚ ਸਿੱਖਸ ਆ ਗਵਰਨਰਸ, ਐਂਡ ਜਿਹੜੀ ਗਵਰਨਮੈਂਟ ਹੈਗੀ ਆ ਜਸਟਿਨ ਟਰੂਡੋ ਦੀ, ਤੇ ਉਹਦੇ ਵਿੱਚ ਉਹ ਇੰਨਾ ਟਰਸਟ ਕਰਦੇ ਸਿੱਖਾਂ ਨੂੰ ਕਿ ਉਹਨਾਂ ਦੇ ਜਿਹੜੇ ਵੈਰੀ ਸੀਨੀਅਰ ਮਿਨਿਸਟਰਸ ਆ ਉਹ ਸਿੱਖ ਹੈਗੇ ਆ ਭੈਣ ਜੀ। ਤੇ ਉਹ ਇੱਥੇ ਤੱਕ ਵੀ ਲਾਅ ਪਾਸ ਕੀਤਾ ਕਿ ਜੇ ਕਿਸੇ ਨੇ ਵੀ ਕਿਸੇ ਸਿੱਖ ਦੀ ਦਸਤਾਰ ਲਾਈ ਤੇ ਉਹਨਾਂ ਨੂੰ 10 ਸਾਲਾਂ ਦੀ ਜੇਲ੍ਹ ਹੋਵੇਗੀ। ਤੁਸੀਂ ਇੱਥੋਂ ਦੇਖੋ ਕਿ ਕਿਹੋ ਜਿਹਾ ਬੀਜ ਬਾਬਾ ਜੀ ਸੰਤ ਤੇਜਾ ਸਿੰਘ ਨੇ ਲਾਇਆ, ਤੇ ਹੁਣ ਦੇਖੋ ਕਿਸ ਤਰ੍ਹਾਂ ਪ੍ਰਫੁੱਲਤ ਹੋ ਰਿਹਾ ਨਾ। ਜੀ ਭੈਣ ਜੀ, ਤਾਂ ਜਦੋਂ ਤੁਸੀਂ ਹੱਦਾਂ ਕਹਿ ਰਹੇ, ਜਿੱਦਾਂ ਉਹ ਸਿਰਫ 29 ਸਾਲਾਂ ਦੀ ਜਦੋਂ ਫਸਟ ਅਰਬਨ ਸਿੱਖ ਆਫ ਕੈਂਬਰਿਜ ਯੂਨੀਵਰਸਿਟੀ ਸੀ, ਤਾਂ ਫਿਰ ਉਹ 34 ਸਾਲ ਸੀ ਜਦੋਂ ਹਾਰਵਰਡ ਯੂਨੀਵਰਸਿਟੀ ਤੋਂ ਗ੍ਰੈਜੂਏਟ। ਤਾਂ 80 ਸਾਲਾਂ ਦਾ ਹੋਇਆ ਸੀ ਜਦੋਂ ਸੰਤ ਤੇਜਾ ਸਿੰਘ ਜੀ ਨੇ ਕਲਗੀਧਰ ਟਰਸਟ ਸ਼ੁਰੂ ਕੀਤਾ ਸੀਗਾ, ਹਨਾ। ਤਾਂ ਆਪਾਂ so many Sikhs, ਜਿੱਦਾਂ ਤੁਸੀਂ ਕਹਿੰਦੇ ਆ, ਜਿਹੜਾ ਡਿਪੋਰਟੇਸ਼ਨ ਹੋ ਰਿਹਾ ਸੀਗਾ ਕੈਨੇਡਾ ਦੇ ਵਿੱਚ, ਤਾਂ ਹੌਂਡੂਰਸ ਵਾਇਆ, ਤਾਂ ਉਹਨਾਂ ਨੇ ਰੋਕ ਪਾਈ। ਤਾਂ ਆਪਾਂ ਜਿੱਦਾਂ ਭੈਣ ਜੀ ਤੁਸੀਂ ਬਿਲਕੁਲ ਕਿਹਾ ਬਈ ਉਹਨਾਂ ਦੇ ਹਨਾ ਬਗੈਰ ਉਹਨਾਂ ਦਾ ਜਿੱਦਾਂ ਉਹਨੇ ਸਟੈਂਡ ਅਪ ਕੀਤਾ ਸੀਗਾ, ਤਾਂ ਇੰਨੀਆਂ ਉਹਨੂੰ ਕਿੱਦਾਂ ਉਸ ਤਰ੍ਹਾਂ ਹੋਈਆਂ ਹੋਣੀਆਂ, ਕਿੰਨਾ ਸੈਟਬੈਕ ਹੋਏ ਹੋਣੇ, ਪਰ ਉਹਨੇ ਇਹ ਨਹੀਂ ਸੋਚਿਆ ਵੀ ਮੈਂ ਇੱਥੇ ਹਟ ਜਾਣਾ। ਉਹ ਅੱਗੇ ਤੁਰੇ ਗਏ, ਇੱਕ ਪੈਰ ਦੂਜੇ ਪੈਰ ਦੇ ਮੂਹਰੇ ਰੱਖ ਕੇ। ਐਂਡ ਕਿੰਨਾ ਭੈਣ ਜੀ ਜਿੱਦਾਂ ਇੰਸਪੀਰੇਸ਼ਨ ਹੈ, as we can see in Canada, that Sikhs are very visual in the government. There is a real representation, Benji, in lots of high positions,
in the government, that ਮਨ ਨੂੰ ਇਹ ਆਉਂਦਾ that they was such a like an imprinting of Sikhi, and that he was such a forefather that he paved the way. He was a trailblazer for all of us, and we can learn so much from that, Benji. We can ji, and also Baba Atta Singh ji ne, Baba Teja Singh ne, ਉਹਨਾਂ ਨੇ ਉਸ ਵੇਲੇ ਹੀ women's empowerment program ਉਦੋਂ ਤੋਂ ਸ਼ੁਰੂ ਕਰ ਦਿੱਤਾ ਸੀਗਾ। ਇਹ ਉਸੇ ਵੇਲੇ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਿਆ ਕਿ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਹ ਜਾਨ। ਇਸ ਵੇਲੇ ਬਾਬਾ ਇਕਬਾਲ ਸਿੰਘ ਜੀ ਨੇ ਵੀ ਉਸ ਅਸੂਲ ਦੇ ਉੱਤੇ ਉਹ ਚੱਲ ਰਹੇ ਹੈਗੇ ਆ ਕਿ ਜਿਹੜੇ ਕਲਗੀਧਰ ਟਰਸਟ ਆ, ਬੜੂ ਸਾਹਿਬ ਜੀ ਦੀ ਸੇਵਾ ਜਿਹੜੀ ਚੱਲ ਰਹੀ ਆ, ਤੇ ਜਿੰਨੇ ਵੀ ਮਤਲਬ ਕਿ ਲਰਨਿੰਗ ਸੈਂਟਰਸ ਆ, ਜਿੰਨੇ ਵੀ ਸਕੂਲਸ ਆ, ਯੂਨੀਵਰਸਿਟੀਜ਼ ਆ, ਉਹ ਸਾਰੇ ਕੋਈ ਲੋੜਵੰਦ ਆ, ਕੋਈ ਗਰੀਬ ਆ, ਕੋਈ ਬੀਬੀਆਂ ਕਿ ਜਿਨ੍ਹਾਂ ਨੂੰ ਕੋਈ ਅਵਸਰ ਨਹੀਂ ਮਿਲਦਾ ਕਿ ਉਹ ਵਿਦਿਆ ਦੇ ਵਿੱਚ ਉਹ ਗਾਂਹ ਜਾਣ, ਤੇ ਇੱਕ ਇੰਨੀ ਉੱਚੀ ਤੇ ਮਹਾਨ ਸੇਵਾ ਹੈਗੀ ਆ ਕਿ ਜਿਹੜੀਆਂ ਬੀਬੀਆਂ ਜਿਹੜੀਆਂ ਬੜੂ ਸਾਹਿਬ ਪੜ੍ਹ ਰਹੀਆਂ ਤੇ ਹੋਰ ਸਕੂਲਸ ਦੇ ਵਿੱਚ ਜਿਹੜੇ ਕਲਗੀ ਟਰਸਟ ਦੇ ਅੰਡਰ ਹੈਗੇ ਆ, ਤੇ ਉਹਦੇ ਵਿੱਚ ਉਹ ਬੀਬੀਆਂ ਪੜ੍ਹ ਕੇ ਐਜੂਕੇਸ਼ਨ ਲੈ ਕੇ ਉਹ ਆਪਣੇ ਜੀਵਨ ਨੂੰ ਸੁਧਾਰ ਸਕਦੀਆਂ, ਆਪਣੇ ਪੈਰਾਂ ਤੇ ਖੜੀਆਂ ਹੋ ਸਕਦੀਆਂ, ਉਹ ਆਪਣੇ ਜੀਵਨ ਨੂੰ ਸੰਭਾਲ ਸਕਦੀਆਂ, ਤੇ ਉਹ ਉਹਨਾਂ ਨੂੰ ਦੇ ਜੀਵਨ ਦੇ ਵਿੱਚ ਵੀ ਸਾਥ ਦੇਣਗੀਆਂ, ਤਾਂ ਕਿ ਜਿਹੜੇ ਗਾਂ ਉਹਨਾਂ ਦੇ ਬੱਚੇ ਹੋਣਗੇ ਜਾਂ ਜਿਨ੍ਹਾਂ ਨਾਲ ਵੀ ਉਹਨਾਂ ਦਾ ਸੰਬੰਧ ਹੋਵੇਗਾ, ਉਹਨਾਂ ਬੀਬੀਆਂ ਨੇ, ਉਹਨਾਂ ਬੱਚਿਆਂ ਨੇ ਜਿਹੜੇ ਇਸ ਸਿੱਖੀ ਸਿਧਾਂਤਾਂ ਤੇ ਜਿਹੜੀ ਵੈਲਿਊ ਬੇਸਡ ਜਿਹੜੀ ਐਜੂਕੇਸ਼ਨ ਆ ਉਹਦੇ ਰਾਹੀਂ ਇਹ ਸਾਰਾ ਖਾਲਸਾ ਰਾਜ ਹੋਵੇਗਾ। ਐਂਡ ਭੈਣਜੀ ਜੇ ਤੁਸੀਂ ਕਹਿੰਦੇ ਹੈਗੇ ਆ ਤੇ ਉਹਨੇ ਹੀ ਪਲਾਂਟਡ ਅ ਸੀਡ, ਇੱਕ ਕਾਲਜ ਖੋਲਿਆ ਸੀਗਾ, ਤਾਂ ਉਹ ਤੋਂ ਹੋਲ ਇੰਟਾਇਰ ਸਕੂਲ ਨੈਟਵਰਕ ਗਰੋ ਕਰ ਲਿਆ ਹੈਗਾ ਆ। ਤਾਂ ਸਾਨੂੰ ਇਹ ਸੰਗਤ ਜੀ ਪਤਾ ਹੋਣਾ ਚਾਹੀਦਾ, ਐਜੂਕੇਸ਼ਨ ਤੋਂ ਬਗੈਰ ਕੁਛ ਨਹੀਂ ਹੁੰਦਾ। ਤਾਂ ਜੇ ਅਸੀਂ ਐਜੂਕੇਟ ਆਪਣੇ ਬੱਚਿਆਂ ਨੂੰ ਕਰਾਂਗੇ ਤਾਂ ਗਾਂ ਫਿਰ ਉਹ they will be in positions where they can be the decision makers, as we have seen from what Benji has told us. We need to be, in order to make decisions, in order to be influencers, we need to be educated. So ਆਪਾਂ ਬੱਚੇ ਨੂੰ especially ਬੱਚਿਆਂ ਨੂੰ ਤੌਰ ਤੋਂ ਸਾਨੂੰ ਪੜ੍ਹਾਉਣਾ ਚਾਹੀਦਾ ਹੈਗਾ। It's fundamental for the school network to grow, and that is what the Kalgita Trust is all about. And for that reason ਸੰਗਤ ਦੇ ਅੱਗੇ ਬੇਨਤੀ ਹੈਗੀ ਆ ਕਿ ਜੇ ਰਿਐਲਿਟੀ ਇਹ ਹੈਗੀ ਆ, ਇਸ ਵੇਲੇ ਅਸੀਂ ਲੋਕਡਾਊਨ ਵਿੱਚ ਆ, ਲੋਕਡਾਊਨ ਦੇ ਵਿੱਚ ਖਰਚਿਆਂ ਦੇ ਵਿੱਚ ਘਾਟੇ ਪਏ ਆ, ਉਹਦੇ ਕਰਕੇ ਬਹੁਤ ਕਰਜ਼ੇ ਚੜ ਜਾਂਦੇ ਆ, ਬਿਕੋਜ਼ ਇਸ ਵੇਲੇ ਜਿਹੜੇ ਗੁਰਦੁਆਰੇ ਆ ਜਾਂ ਜਿੱਥੇ ਮਾਇਆ ਸੰਗਤ ਭੇਟ ਕਰਦੀ ਆ, ਉਹ ਇਸ ਵੇਲੇ ਆਮਦਨਾਂ ਜਿਹੜੀਆਂ ਉਹ ਘਟੀਆਂ ਆ। ਸਾਰੀ ਸੰਗਤ ਦੇ ਅੱਗੇ ਬੇਨਤੀ ਹੈਗੀ ਆ ਕਿ ਜਿਹੜੇ ਕਲਗੀਧਰ ਟਰਸਟ ਆ ਕਿ ਇਹਨਾਂ ਨੂੰ ਆਪਣਾ ਸਾਥ ਦੇਣਾ, ਯੋਗਦਾਨ ਦੇਣਾ, ਕਿਉਂਕਿ ਸੰਗਤ ਜੀ ਰਿਐਲਿਟੀ ਇਹ ਹੈਗੀ ਆ ਕਿ ਕੋਈ ਵੀ ਭਾਵੇਂ ਗੁਰੂ ਦੀ ਸੇਵਾ, ਭਾਵੇਂ ਅਸੀਂ ਦੁਨੀਆ ਦੇ ਵਿੱਚ ਵਿਚਰ ਰਹੇ ਹੈਗੇ ਆ, ਸੱਚ ਇਹ ਹੈ ਕਿ ਸੇਵਾ ਚੱਲ ਨਹੀਂ ਸਕਦੀ ਮਾਇਆ ਦੇ ਸੰਬੰਧ ਤੋਂ ਬਗੈਰ। ਤਾਂ ਸੰਗਤ ਦਾ ਜਿਹੜਾ ਦਰਜਾ ਉਹ ਉੱਚਾ ਹੈਗਾ ਆ, ਤੇ ਸੰਗਤ ਦਾ ਸਾਥ ਬਹੁਤ ਜ਼ਰੂਰੀ ਹੈਗਾ, ਤਾਂ ਕਿ ਜਿੰਨੇ ਵੀ ਅਸੀਂ ਤੁਸੀਂ ਸੰਗਤ ਹੈਗੀਆਂ ਕਿ ਅਸੀਂ ਸਾਂਝ ਪਾ ਕੇ ਆਪਣਾ ਦਸਵੰਧ ਕੱਢ ਕੇ ਆਪਣਾ ਹਿੱਸਾ ਪਾਈਏ, ਤਾਂ ਕਿ ਇਹ ਜਿਹੜੀਆਂ ਸੇਵਾਵਾਂ ਹੈਗੀਆਂ ਇਹ ਚੱਲੀ ਜਾਣ, ਤੇ ਗੁਰੂ ਸਾਹਿਬ ਜੀ ਦੀਆਂ ਮੇਰਾ ਸਦਾ ਵਾਸਤੇ ਇਸ ਦੁਨੀਆ ਤੇ ਰਹਿਣ, ਤਾਂ ਕਿ ਜਿੰਨੇ ਵੀ ਲੋੜਵੰਦ ਹੈਗੇ ਆ, ਇੰਨੀ ਉੱਚੀ ਸੇਵਾ ਹੋ ਰਹੀ ਆ, ਕੋਈ ਗਰੀਬਾਂ ਦੀ ਮਦਦ ਹੋ ਰਹੀ ਆ, ਕੋਈ ਹੋਰ ਬੰਦਿਸ਼ਾਂ ਆ ਸੰਗਤ ਬੱਚਿਆਂ ਨੂੰ, ਪਰਿਵਾਰਾਂ ਨੂੰ, ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਚੱਲ ਸਕਦੀ ਹੈ। ਬਿਲਕੁਲ ਭੈਣ ਜੀ, ਇਹ ਹੈਗਾ ਗੁਰੂ ਜੀ ਦਾ ਹੁਕਮ ਵੀ ਨਾਮ ਜਪੋ, ਕੀਰਤ ਕਰੋ ਤੇ ਵੰਡ ਕੇ ਛਕੋ। ਆਪਣਾ ਦਸਵੰਧ, ਆਪਣਾ 10ਵਾਂ ਹਿੱਸਾ ਕੱਢ ਕੇ ਬੱਚੇ ਨੂੰ ਤੁਸੀਂ ਪੜ੍ਹਾ ਲਓ, ਟੀਚਰਾਂ ਨੂੰ ਪੜ੍ਹਾ ਲਓ। ਇੱਕ ਟੀਚਰ ਨੂੰ ਜੇ ਆਪਾਂ ਪੜ੍ਹਾਵਾਂਗੇ
ਉਹ ਟੀਚਰ ਗਾ ਬੱਚਿਆਂ ਨੂੰ ਪੜ੍ਹਾ ਸਕਦੀ ਹੈਗੀ ਹੈ। ਤਾਂ ਇੱਦਾਂ ਸਾਡਾ ਸਕੂਲ ਨੈਟਵਰਕ ਗਰੋ ਕਰ ਸਕਦੇ ਹਾਂ, ਤਾਂ ਪੰਜਾਬ ਨੂੰ ਅਸੀਂ ਰਿਬੂਟ ਕਰ ਸਕਦੇ ਹਾਂ। ਸੋ ਪਰਮਜੀਤ ਭੈਣ ਜੀ, ਤੁਸੀਂ ਇੰਦਰਪਾਲ ਭੈਣ ਜੀ ਦੀ ਸਟੋਰੀ ਸੁਣ ਕੇ ਤੁਸੀਂ ਥੋੜਾ ਬਹੁਤ ਆਪਣੇ ਥੋਟਸ ਸ਼ੇਅਰ ਕਰੋ ਸੰਗਤ ਨਾਲ। what would you like to say to the ਸੰਗਤ ਭੈਣ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ। ਇੰਦਰਪਾਲ ਭੈਣ ਜੀ ਉਹਨਾਂ ਨੇ ਬਹੁਤ ਵਧੀਆ ਆਪਣੀ ਸਟੋਰੀ ਦੱਸੀ ਹੈਗੀ ਆ। ਕਿੰਨੀ ਛੋਟੀ ਉਮਰ ਦੇ ਵਿੱਚ ਇਹ ਗੁਰੂ ਸਾਹਿਬਾਂ ਦੇ ਲੜ ਲੱਗ ਗਏ। ਭੈਣ ਜੀ these are teachings of our ਗੁਰੂ ਸਾਹਿਬ। ਐਂਡ ਭੈਣ ਜੀ ਉਹਨਾਂ ਨੇ ਅਵੇਅਰਨੈਸ ਰੇਜ਼ ਕੀਤੀ ਹੈਗੀ ਆ ਕਿ ਕਿੱਦਾਂ ਇਸ ਕੰਮ ਵਿੱਚ ਵੀ ਸਿੱਖ ਅਵੇਅਰਨੈਸ, ਸਿੱਖ ਸੁਸਾਇਟੀ ਦੇ ਵਿੱਚ ਇਹ ਪਾਰਟਿਸਿਪੇਟ ਕਰਦੇ ਹੈਗੇ ਆ। ਐਂਡ the golden values of our Sikh teachers as equality, tolerance, forgiveness, standing up to tyranny, and Guru Nanak's message of ਨਾਮ ਜਪਣਾ, ਕਿਰਤ ਕਰੋ, ਵੰਡ ਕੇ ਛਕਣਾ। ਭੈਣ ਜੀ ਨਾਲ ਆਪਾਂ ਹੁਣੀ ਆਪਾਂ ਵੀਡੀਓ ਵੀ ਦੇਖੀ ਹੈਗੀ ਹੈ ਸੰਤ ਤੇਜਾ ਸਿੰਘ ਜੀ ਉਹਨਾਂ ਦੀ। ਕਿੰਨੀ such a beautiful video, and it just describes his journey. And ਭੈਣ ਜੀ in Sikhs in the world, regardless of their caste, their creed, their religion, we serve all communities. ਆਪਾਂ ਹਮੇਸ਼ਾ ਸਾਰਿਆਂ ਦੀ ਸੇਵਾ ਕਰਦੇ ਹੈਗੇ ਆ। And that's our Sikhi values. And that was the word that Sant Teja Singh Ji, which is Guru Nanak Dev Ji's word of Naam Japna, Kirt Karna, ta Vand Ke Shakna. And Benji, if we go deeper into these three philosophies, in today's world, we talk to any community in the world, these are their basic needs. And the humanitarian causes that one lives up to. ਕਿ ਆਪਾਂ ਇਮਾਨ ਨਾਲ ਕੰਮ ਕਰਨਾ ਹੈਗਾ, ਇਮਾਨਦਾਰੀ ਨਾਲ। ਫਰੀਡਮ ਵੀ ਹੋਣੀ ਚਾਹੀਦੀ ਹੈਗੀ, ਆਪਾਂ ਆਜ਼ਾਦੀ ਵੀ ਹੋਣੀ ਚਾਹੀਦੀ, ਜਿੱਥੇ ਕਿ ਆਪਾਂ ਆਪਣਾ ਰੱਬ ਨੂੰ ਧਿਆ ਸਕਦੇ ਹੈਗੇ ਆਪਣੀ ਮਰਜ਼ੀ ਦੇ ਨਾਲ। ਪਰ ਨਾਲ ਫਿਰ ਆਪਾਂ ਆਪਣੀ ਜਿਹੜੀ ਉਹ ਕਮਾਈ ਹੈਗੀ ਆ, ਉਹਦੇ ਵਿੱਚ ਜਿਹੜਾ ਆਪਣਾ ਦਸਵੰਧ ਹੈਗਾ ਆ ਹਨਾ, ਉਹ ਆਪਾਂ ਚੰਗੇ ਪਾਸੇ ਲਾਉਣਾ ਹੈਗਾ ਆ। ਇਹ ਗੁਰੂ ਸਾਹਿਬਾਂ ਦਾ ਸਿਧਾਂਤ ਹੈਗਾ ਆ। ਤਾਂ ਭੈਣ ਜੀ ਜੋ ਇਹ ਕਰ ਰਹੇ ਹੈਗੇ ਆ, ਇੰਦਰਪਾਲ ਭੈਣ ਜੀ ਉਹਨਾਂ ਨੇ ਦੱਸਿਆ ਜਿਹੜਾ ਕੰਮ ਤੇ ਸਿੱਖ ਸੁਸਾਇਟੀ ਦੇ ਨਾਲ ਕਰ ਰਹੇ ਹੈਗੇ ਆ, ਇਹ ਮੋਟਿਵ ਜਿਹੜਾ ਪ੍ਰਚਾਰ ਕਰਦੇ ਹੈਗੇ ਆ। ਤਾਂ ਆਪਾਂ ਨੂੰ ਆਪਣੀ ਆਈਡੈਂਟਿਟੀ, we shouldn't have to hide our identity, and we're not hiding our identity. We live our Sikh values, and this should be in everyone's workplace. And organisations, Benji, do now give us that opportunity to talk about our faith and our dharma. And faith and dharma, Benji, helps us what we do. ਜਦੋਂ ਆਪਾਂ ਬਹਿੰਦੇ ਹੈਗੇ ਆਪਾਂ ਹਮੇਸ਼ਾ ਰੱਬ ਨੂੰ ਧਿਆਈਦਾ ਹੈਗਾ ਆ। ਐਂਡ ਸੋ ਆਪਾਂ ਫਿਰ ਰੱਬ ਨੂੰ ਪਿੱਛੇ ਕਾਹਤੇ ਛੱਡਣਾ ਹੈਗਾ ਆ। So why we should create these sort of forums, these groups, have these sangats where we can discuss our dharma. ਆਪਾਂ ਵਿਚਾਰ ਕਰ ਸਕਦੇ ਹੈਗੇ ਆ, ਇੱਕ ਦੂਜੇ ਨਾਲ ਗੱਲ ਕਰ ਸਕਦੇ ਹੈਗੇ, ਨਾਲ ਆਪਣਾ ਕੰਮ ਵੀ ਕਰ ਸਕਦੇ ਹੈਗੇ ਆ। ਸੋ ਭੈਣ ਜੀ ਜਿੱਦਾਂ ਤੁਸੀਂ ਕਹਿੰਦੇ ਸੀਗੇ ਸਿੱਖੀ ਵਰਕਪਲੇਸ ਦੇ ਵਿੱਚ ਬੜੀ ਹਾਰਡ ਸੀ, ਜਿੱਦਾਂ ਹੁਣ ਆਪਾਂ ਖਬਰਾਂ ਸੁਣੀਆਂ ਸੀ, ਆਪਾਂ ਆਪ ਵੀ ਦੇਖਿਆ ਸੀ ਜਦੋਂ ਸਾਡੇ ਮਾਪੇ ਪਹਿਲੀਆਂ ਦੇ ਵਿੱਚ ਆਏ ਸੀ ਇੰਗਲੈਂਡ ਦੇ ਵਿੱਚ, ਤਾਂ ਕਈਆਂ ਨੂੰ ਆਪਣੇ ਕੇਸ ਕੱਟਣੇ ਪਏ ਸੀਗੇ ਕਰਕੇ ਕੰਮ ਨਹੀਂ ਮਿਲ ਰਿਹਾ ਸੀਗਾ। ਤਾਂ ਜਦੋਂ ਰੇਸਿਜ਼ਮ ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਸੀਗਾ, ਬਿਲਕੁਲ ਭੈਣ ਜੀ ਕਹਿੰਦੇ ਵੀ ਹੁਣ ਟਾਈਮ ਚੇਂਜ ਹੋ ਰਿਹਾ ਸੀ, ਤਾਂ ਸਾਨੂੰ ਟੋਲਰੈਂਸ। ਹਾਂਜੀ ਭੈਣ ਜੀ ਬਹੁਤ ਟਾਈਮ ਚੇਂਜ ਹੋ ਗਿਆ ਹੈਗਾ ਆਪਾਂ ਨੂੰ। ਪਰ ਇਹ ਚੇਤਾ ਹਮੇਸ਼ਾ ਰੱਖਣਾ ਚਾਹੀਦਾ ਹੈਗਾ ਜੋ ਆਪਣੇ ਬਜ਼ੁਰਗਾਂ ਨੇ ਆਪਣੇ ਲਈ ਕੀਤਾ, ਕਿੰਨੇ ਸਟਰਗਲਸ ਉਹਨਾਂ ਨੇ ਕੀਤਾ, ਕਿੰਨਾ ਕੰਪਰੋਮਾਈਜ਼ ਉਹਨਾਂ ਨੇ ਸਾਡੇ ਵਾਸਤੇ, ਆਪਣੇ ਧਰਮ ਵਾਸਤੇ ਕੀਤਾ। ਉਹ ਜਿਹੜਾ ਉਹਨਾਂ ਨੇ ਕੀਤਾ ਹੁਣ ਸਾਡੇ ਲਈ ਕਿੰਨਾ ਈਜ਼ੀਅਰ ਬਣਾਤਾ ਹੈਗਾ ਆ, ਆਪਣੇ ਵਾਸਤੇ, ਗਾਂ ਦੀ ਪੀੜ੍ਹੀਆਂ ਵਾਸਤੇ, ਜਨਰੇਸ਼ਨਸ ਟੂ ਕਮ। ਇਸ ਕਰਕੇ ਭੈਣ ਜੀ ਆਪਾਂ ਜਿੱਦਾਂ ਹੁਣ ਸੰਤ ਤੇਜਾ ਸਿੰਘ ਜੀ ਉਹਨਾਂ ਦੀ ਵੀ ਗੱਲ ਕੀਤੀ ਹੈਗੀ ਆ, ਬ੍ਰਿਟਿਸ਼ ਕੋਲੰਬੀਆ ਕੈਨੇਡਾ ਉਹ ਸੈਲੀਬ੍ਰੇਟ ਕਰ ਰਹੇ ਹੈਗੇ ਆ ਉਹਨਾਂ ਦਾ ਦਿਨ ਦਿਹਾੜਾ, ਐਵਰੀ ਸਾਲ ਉਹਨਾਂ ਨੇ ਮਨਾਇਆ ਕਰਨਾ ਹੈਗਾ ਆ। ਤਾਂ ਸੰਤ ਤੇਜਾ ਸਿੰਘ ਜੀ ਉਹਨਾਂ ਦੀ ਲੌਂਗ ਸਟੋਰੀ, ਲੌਂਗ ਸਟਰਗਲ ਸੀਗੀ, ਐਂਡ ਇਸ ਕਰਕੇ they have recognized it and they have dedicated a day every year. ਐਂਡ ਭੈਣ ਜੀ ਸੰਤ ਤੇਜਾ ਸਿੰਘ ਜੀ ਉਹਨਾਂ ਨੂੰ ਤੁਸੀਂ ਵੀ ਦੱਸਿਆ ਹੈਗਾ, ਮੈਂ ਵੀ ਰਿਪੀਟ ਕਰਦੀ ਹੈਗੀ, ਉਹਨਾਂ ਨੇ ਵੀ ਕਲਗੀਧਰ ਟਰੱਸਟ ਦਾ ਨੀਂਹ ਪੱਥਰ ਰੱਖਿਆ ਸੀਗਾ। ਇਸ ਟਾਈਮ ਤੇ 129 ਸਕੂਲ ਹੈਗੇ ਆ, 2 ਯੂਨੀਵਰਸਿਟੀਜ਼ ਹੈਗੀਆਂ ਆ, ਅਕਾਲ ਚੈਰੀਟੇਬਲ ਹਸਪੀਟਲ ਵੀ ਹੈਗਾ ਆ, 2 ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰਸ ਹੈਗੇ ਆ, orphanage ਹੈਗੀ, ਸੀਨੀਅਰ ਸਿਟੀਜ਼ਨ ਹੋਮ ਹੈਗਾ ਆ, ਤੇ ਨਾਲ ਹੋਮ ਫॉर ਵਿਡੋਜ਼ ਵੀ ਹੈਗਾ ਆ। ਪਰ ਕਲਗੀਧਰ ਟਰੱਸਟ ਦਾ ਮੇਨ ਮੋਟਿਵ ਐਜੂਕੇਸ਼ਨ ਹੈਗਾ ਆ। ਤਾਂ ਇਹ ਜਿਹੜੇ ਕਾਰਜ ਹੈਗੇ ਆ ਭੈਣ ਜੀ, ਜੇ ਆਪਾਂ ਅਵੇਅਰਨੈਸ ਕਰਾਂਗੇ ਸੰਗਤ ਦੀ, ਜਿੱਦਾਂ ਹੁਣ ਆਪਾਂ ਅੱਜ ਕਰ ਰਹੇ ਹੈਗੇ, ਇਹਨਾਂ ਪ੍ਰੋਗਰਾਮਾਂ ਦੇ ਥਰੂ ਸੰਗਤ ਦੀ ਸਪੋਰਟ ਮਿਲੇਗੀ, ਤਾਂ ਹੀ ਆਪਾਂ ਗਾਂ ਤਰੱਕੀ ਹੋਰ ਕਰ ਸਕਦੇ ਹੈਗੇ ਆ।
ਤਾਂ ਮੈਂ ਪੂਰਾ ਉਮੀਦ ਕਰਦੀ ਹੈਗੀ ਹਾਂ ਕਿ ਜਿਹੜੀ ਅਵੇਅਰਨੈਸ ਆਪਾਂ ਕਰਦੇ ਹਾਂ, ਜਿਹੜਾ ਕੰਮ ਕਲਗੀਧਰ ਟਰੱਸਟ ਮਨੁੱਖਤਾ ਦੀ ਭਲੇ ਵਾਸਤੇ ਕਰ ਰਹੇ ਹੈਗੇ, ਬਹੁਤ ਚਿਰਾਂ ਦੇ ਕਰਦੇ ਹੈਗੇ ਆ। ਆਪਾਂ ਸੰਗਤ ਦੇ ਸੰਯੋਗ ਦੇ ਨਾਲ ਟ੍ਰੇਨਰ ਟੀਚਰ ਪ੍ਰੋਗਰਾਮ ਜਿਹੜਾ ਹੈਗਾ ਆ, ਬੱਚਿਆਂ ਦੀ ਸਪਾਂਸਰਸ਼ਿਪ ਹੈਗੀ ਆ, ਮੈਂ ਪੂਰੀ ਉਮੀਦ ਕਰਦੀ ਹੈਗੀ ਆ ਸਾਨੂੰ ਸੰਗਤ ਦੀ ਸਪੋਰਟ ਮਿਲੇਗੀ। ਥੈਂਕ ਯੂ ਭੈਣ ਜੀ, ਤੁਸੀਂ ਬਹੁਤ ਹੀ ਸੋਹਣਾ ਸੰਗਤ ਨੂੰ ਦੱਸਿਆ ਹੈਗਾ ਆ। ਤਾਂ ਕਲਗੀਧਰ ਟਰੱਸਟ ਇੱਕ ਸਹਾਰਾ ਹੈਗਾ ਆ। ਹਾਂਜੀ does more ਭੈਣ ਜੀ ਐਜੂਕੇਸ਼ਨ, ਜਿੱਦਾਂ ਤੁਸੀਂ ਕਿਹਾ ਸੀਗਾ, ਤਾਂ ਸਾਨੂੰ ਭੁੱਲਣਾ ਨਹੀਂ ਚਾਹੀਦਾ ਵੀ ਸਾਨੂੰ ਗੁਰੂ ਨੂੰ ਹੁਕਮ ਦਿੱਤਾ ਹੈਗਾ ਆ ਵੀ ਆਪਣਾ ਵੰਡ ਕੇ ਛਕੋ। ਤਾਂ ਇਹ ਬੇਨਤੀ ਹੈਗਾ ਵੀ ਤੁਸੀਂ ਆਪਣਾ ਗੁਰੂ ਦਾ ਹੁਕਮ ਮੰਨੋ, ਨਾਮ ਜਪੋ, ਕੀਰਤ ਕਰੋ ਤਾਂ ਵੰਡ ਕੇ ਛਕੋ। ਆਹ ਐਜੂਕੇਸ਼ਨ ਪ੍ਰੋਗਰਾਮ ਹੈਗਾ ਆ, ਕਿਸੇ ਦਾ ਤੁਸੀਂ ਜੀਵਨ ਬਦਲਾ ਸਕਦੇ ਹੈਗੇ ਆ। ਹਾਂਜੀ ਭੈਣ ਜੀ। ਥੈਂਕ ਯੂ ਭੈਣ ਜੀ। ਸੋ ਡਾਲੀ ਭੈਣ ਜੀ, ਤੁਸੀਂ ਇੰਦਰਪਾਲ ਭੈਣ ਜੀ ਦੀ ਸਟੋਰੀ ਸੁਣੀ ਹੈਗੀ ਆ, ਤੁਸੀਂ ਕੀ ਸੰਗਤ ਨੂੰ ਕਹਿਣਾ ਚਾਹੁੰਦੇ ਆ ਸੁਣ ਕੇ? what would you like to say to the ਸੰਗਤ ਭੈਣ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, Benji. Yeah, I just wanted to first of all acknowledge the 1st of July, as everybody else today is Singh Ji's day. What a huge honour it is for Sikhs in our Sikh society to have a Sikh person, to have a dedicated day named after them. That's so amazing. We can really become inspired by that story, Benji. He was a forward thinker, he was well educated, and he believed in the equality of education for women as well. So I just wanted to acknowledge that first of all. And I wanted to say thank you to Inderpal Benji for a beautiful story, an inspiring story that you've shared with us today. And you know, you've shown us that you're a true role model to value-based education. It's really important for us to learn our Sikhi alongside becoming educated, and it has so many benefits in your life, which Inderpal Benji has shown us. You know, we can meet so many challenges in our life, and with Sikhi we can face those challenges. So it's important, as you know, as a child, to learn these you know, Sikhi alongside and deal with life challenges, and this is the only way forward. And that's what I learned from Inderpal Benji's story, that is really, really important. So thank you, Benji, for sharing your story. I wanted to talk about the Train the Teacher program, as it helps underprivileged women to become educated, become good role models, such as Inderpal Benji has shown us. And you know, the Train the Teacher program is a 3-year long program where underprivileged women can become educated. They learn how to be teachers. Like, how amazing is that, Benji? And it's £360 a year, which is the equivalent of £1 a day, and that could be a cost of a coffee, a cup of tea. So I would urge the Sangat to please have a look at www.educatetosave.com website. There you will be able to see how you can sponsor an underprivileged woman to become educated, to be a teacher. You know, a woman becoming educated, she has so many opportunities open up for us, which Inderpal Benji talked about. You know, they become confident, they can help their families, they can also teach their children as well about Sikhi, and you know, their children will then feel, yeah, if my mother's educated, I want to be educated as well. You know, it's important for us to have a look at the Train the Teacher program. You know, it's important for the SWANT to help and to sponsor an underprivileged woman to become educated, Benji. And Benji, ਜਿੱਦਾਂ ਤੁਸੀਂ ਕਿਹਾ ਸੀਗਾ ਹਨਾ ਦਲਵਿੰਦਰ ਭੈਣ ਜੀ, ਜਿੱਦਾਂ ਆਪਾਂ we sort of take it for granted because we have free education in the Western world. ਆਪਾਂ ਸਭ ਚੰਗਾ ਭੁੱਲ ਗਿਆ, ਆਪਾਂ ਇਹ ਨਹੀਂ ਦੇਖਦੇ ਪਛਾਣ ਹੋਵੇ ਜਿੱਥੋਂ ਆਪਾਂ ਆਏ ਹੈਗੇ ਆ, ਤਾਂ ਉੱਥੇ you know, education is not a given. It's like almost a privilege. And without organisations like the Kagita Trust, who take it upon themselves to be that Sahara for underprivileged children, women, and communities that are discriminated in the community. You know, we've got an opportunity here where we can be involved in helping another woman
in her life to become educated, to become stronger, and this is really important for our Sikh society, is to help these women, to be educated. She can have two paths, Benji, and we can help them go on the right path to become a good global citizen, to help, and also then to help other children as well. So it's really important, Benji, for us to help and to give out this one here. The first day of school, you always see, the teacher, and you become influenced by them. And so this is it. This is important. Why can't we create our own Sikh women to be influencers of the world, to influence the next generation of children to be good global citizens? Like, really, that's what life's about, isn't it? To create good global citizens, Benji, and that's what the Golgotha Trust are doing, and as we can see, are brilliantly achieving. So I would say to Sangat, please, help us on this journey. This is an amazing journey to see a child or a woman to become educated and be a good global citizen. Thank you, Benji. Thank you for your contribution. बहुत सोहना तुसी संगत नूं दस्सिया हैगा आ. Thank you, Benji. So we are delivering women's empowerment through education here, Sangatji. So Inderpal Benji, to create equality in our society, ਜਿੱਦਾਂ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਸੀਗਾ, it's very important that we give equal focus to every child. ਹਰੇਕ ਬੱਚੇ ਨੂੰ, ਮੁੰਡਾ ਹੋਵੇ ਜਾਂ ਕੁੜੀ ਹੋਵੇ, we have that equality, that focus. As program ਦੇ ਵਿੱਚ we speak about women's empowerment and how we can create equality through train-a-teacher initiative. What would you say to the Sangat about educating girls? Benji, why is it so important for women to be educated, Benji? ਹਾਂਜੀ, ਤੁਹਾਡੇ ਕੋਲ ਸਹੀ ਤਰੀਕੇ ਦੀ ਵਿਦਿਆ ਹੈਗੀ ਆ, ਫਿਰ ਤੁਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਸਕਦੇ ਆ। ਤੇ ਜਿਹੋ ਵੀ ਤੁਸੀਂ ਕਿਹਾ ਹੈਗਾ ਕਿ ਅਸੀਂ ਇਹ ਨਹੀਂ ਅਸੀਂ ਇਕੱਲੇ ਇਨਫਲੂਐਂਸ ਨਹੀਂ ਕਰਨਾ, ਅਸੀਂ ਜੋ ਗੁਰੂ ਸਾਹਿਬ ਜੀ ਦੀ ਮੱਤ ਹੈਗੀ ਆ ਉੱਥੇ ਉਹ ਮਹਾਰਾਜ ਦੀ ਮੱਤ ਤੇ ਚੱਲਣ ਦੀ ਲੋੜ ਹੈਗੀ ਆ। ਮਨ ਨੀਵਾ ਮੱਤ ਉੱਚੀ, ਭਾਵੇਂ ਜਿੰਨੇ ਵੀ ਤੁਸੀਂ ਵਿਦਿਆਰਥੀ ਬਣ ਜਾਓ, ਆਪਣੇ ਮਨ ਨੂੰ ਜਿਹੜਾ ਆ ਮਹਾਰਾਜ ਦੇ ਚਰਨਾਂ ਦੇ ਵਿੱਚ ਜੋੜ ਕੇ ਜੋ ਵੀ ਕਦਮ ਚੁੱਕਣਾ, ਫਿਰ ਤੁਸੀਂ ਸਕਸੈਸਫੁਲ ਹੋਵੋਗੇ। ਪਰ ਇਹ ਵੀ ਗੱਲ ਹੈਗੀ ਆ ਕਿ ਜ਼ਿੰਦਗੀ ਦੇ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ, ਬੜੀਆਂ ਚੈਲੰਜਸ ਆਉਂਦੀਆਂ, ਤੇ ਜੇ ਸਾਡੇ ਕੋਲ ਐਜੂਕੇਸ਼ਨ ਹੋਵੇਗੀ, ਅਸੀਂ ਉਸ ਵੇਲੇ ਜਦੋਂ ਕੋਈ ਚੈਲੰਜਸ ਆਉਂਦੀਆਂ ਆਪਣੇ ਆਪ ਨੂੰ ਜਾਂ ਜਿਨ੍ਹਾਂ ਨੂੰ ਸਾਡੀ ਆਸ ਦੀ ਲੋੜ ਆ ਤੇ ਉਹਨਾਂ ਦਾ ਸਾਥ ਦੇ ਸਕਦੇ ਆ, ਆਪਣੇ ਆਪ ਨੂੰ ਵੀ ਸੰਭਾਲ ਸਕਦੇ ਆ। ਹੁਣ ਦੇਖੋ ਤੁਸੀਂ ਤੁਸੀਂ ਸੇਵਾ ਕਰ ਰਹੇ ਆ, ਜਿੰਨੇ ਵੀ ਕਲਗੀਧਰ ਟਰਸਟ ਦੇ ਜਿਹੜੇ ਸਟੂਡੈਂਟਸ ਆ ਉਹ ਕੱਲ ਦੇ ਲੀਡਰਸ ਹੋਣਗੇ, ਭਾਵੇਂ ਉਹ ਬੱਚੇ ਆ, ਭਾਵੇਂ ਉਹ ਇਸਤਰੀਆਂ ਹੈਗੀਆਂ ਆ, ਉਹ ਕੱਲ ਦੇ ਉੱਥੇ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ top positions which ਹੋਣਗੇ। For example, in the United Nations, for example, in the economic development careers, in leadership positions. ਇਹਨਾਂ ਗੱਲਾਂ ਕਰਕੇ ਇੱਥੇ ਖਾਲਸਾ ਪੰਥ ਦੀ ਜਿਹੜੀ ਡਿਵੈਲਪਮੈਂਟ ਆ ਇਹ ਵਿਦਿਆ ਦੇ ਰਾਹੀਂ ਹੋਵੇਗੀ। ਪਰ ਜਿਸ ਤਰ੍ਹਾਂ ਤੁਸੀਂ ਸਮਝਾਇਆ ਕਿ ਮੋਰੇ ਈਗੋ ਨਹੀਂ ਹੋਣੀ ਚਾਹੀਦੀ, ਤੇ ਜਿਹੜੀ ਵੈਲਿਊ ਬੇਸਡ ਐਜੂਕੇਸ਼ਨ ਆ ਉਹਦੇ ਵਿੱਚ ਜਿਹੜੀ ਈਗੋ ਆ ਉਹਨੂੰ ਆਪ ਤੁਸੀਂ ਵਿਸਾਰ ਦਿਓ ਤੇ ਮਹਾਰਾਜ ਫਿਰ ਮੋਹਰੇ ਵਿੱਚ ਆ ਜਾਣਗੇ, ਤੁਹਾਡੇ ਸਾਰੇ ਕਾਰਜਾਂ ਨੂੰ ਸਵਾਰਨਗੇ ਤੇ ਮਹਾਰਾਜ ਆਪੇ ਸਭ ਕੁਛ ਜੋ ਵੀ ਉਹਨਾਂ ਨੇ ਕਰਵਾਉਣਾ ਆਪਣੇ ਉਹਨਾਂ ਦੇ ਤੁਸੀਂ ਸਾਰੇ ਉਹਨਾਂ ਦੇ ਸਟੂਡੈਂਟਸ ਆ, ਜਿਹੜੇ ਕਲਗੀਧਰ ਟਰਸਟ ਦੇ ਸਟੂਡੈਂਟਸ ਆ, ਉਹਨਾਂ ਨੂੰ ਸੇਵਾ ਦੇ ਵਿੱਚ ਲਾ ਦੇਣਗੇ। ਜਿੱਥੇ ਵੀ ਕੋਨੇ ਦੁਨੀਆ ਦੇ ਵਿੱਚ ਕੋਈ ਲੋੜ ਹੈਗੀ ਆ ਤੇ ਇਹ ਜਿਹੜੇ ਸਟੂਡੈਂਟਸ ਆ ਇਹ ਸਕਸੈਸਫੁਲ ਹੋਣਗੇ। Thank you, Panji. We hear stories about girls and women being discriminated against every single day, Panji.
ਮੈਨੂੰ ਬੜਾ ਦੁੱਖ ਲੱਗਦਾ ਹੈ ਆਪਣੇ ਆਪ ਨੂੰ ਸੁਣ ਕੇ ਜਦੋਂ ਬੱਚੀ ਅਬੈਂਡਨ ਕੀਤੀ ਹੋ ਗਈ ਡਸਟਬਿਨ ਦੇ ਵਿੱਚ। ਤੇ ਕਲਗੀਧਰ ਟਰਸਟ ਬੱਚਿਆਂ ਨੂੰ ਜਿਹੜੇ ਅਬੈਂਡਨ ਕੀਤੇ ਹੈਗੇ ਆ, ਜਿਹੜੇ orphan ਹੈਗੇ ਆ, the Kalgita Trust is ਮਾਂ ਪਿਤਾ to all these children। ਉਸ ਬੱਚਿਆਂ ਨੂੰ ਉਹ ਸਕੂਲਿੰਗ ਪ੍ਰੋਵਾਈਡ ਕਰਦੇ ਤਾਂ ਨਵਾਂ ਫਿਊਚਰ, ਨਵਾਂ ਜੀਵਨ ਦੇ ਦਿੰਦੇ ਹੈਗੇ ਆ। ਕਿੱਥੇ ਬੱਚੇ ਨੂੰ ਡਸਟਬਿਨ ਚੋਂ ਕੱਢਿਆ ਹੈਗਾ, ਕੀ ਪਤਾ ਹੈ ਕਿ ਬੱਚੇ ਨੇ ਜੀਣਾ ਹੈ ਕਿ ਮਰਨਾ ਹੈਗਾ ਆ। ਪਰ the Kalgita Trust ਇਹ ਨਹੀਂ ਦੇਖਦੇ, ਉਹ ਇਹ ਦੇਖਦੇ ਇਹ ਬੱਚੇ ਦਾ ਫਿਊਚਰ, ਉਹ ਸਹਾਰਾ ਹੈਗਾ ਇੱਕ ਕਿਸਮ ਦਾ। ਇਹ ਬਹੁਤ ਹੀ ਦੁੱਖ ਭਰੀ ਗੱਲ ਆ ਪਰਮਿੰਦਰ ਜੀ ਕਿ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਰਿਪੋਰਟ ਨਿਕਲੀ ਸੀਗੀ ਕਿ ਜਿਹੜੇ ਇਸ ਵੇਲੇ ਇੰਡੀਆ ਸਭ ਤੋਂ ਡੇਂਜਰਸ, ਖਤਰਨਾਕ ਜਗ੍ਹਾ ਹੈਗੀ ਆ ਇਸਤਰੀਆਂ ਦੇ ਵਾਸਤੇ। ਤੇ ਇਹ ਗੁਰੂ ਸਾਹਿਬ ਜੀ ਦਾ ਹੁਕਮ ਹੈਗਾ ਆ ਕਿ ਇਸਤਰੀ ਨੂੰ ਹਰ ਇੱਕ ਸੇਵਾ ਦੇ ਵਿੱਚ ਉਹਦਾ ਹੱਕ ਆ, ਉਹ ਕੋਈ ਵੀ ਸੇਵਾ ਕਰ ਸਕਦੀ ਆ, ਉਹ ਕੋਈ ਵੀ ਕਦਮ ਚੁੱਕ ਸਕਦੀ ਆ ਜਿਹਦੇ ਵਿੱਚ ਉਹਦਾ ख्वाब ਹੈਗਾ, ਉਹਦਾ ਡ੍ਰੀਮ ਆ ਕਿ ਉਹ ਕਰਨਾ ਚਾਹੁੰਦੀ ਹੈਗੀ ਆ। ਤੇ ਇਹਦੇ ਵਿੱਚ ਕਲਗੀਧਰ ਟਰਸਟ ਨੇ ਜੋ ਵੀ ਰਹਿਮਤ ਦੇ ਤੌਰ ਦੇ ਉੱਤੇ ਇੰਨਾ ਵੱਡਾ ਉਪਰਾਲਾ ਸੰਤਾਂ ਦੇ ਆਸਰੇ ਨਾਲ, ਗੁਰੂ ਸਾਹਿਬ ਜੀ ਦੇ ਆਸਰੇ ਨਾਲ ਇਹ ਸੇਵਾ ਜਿਹੜੀਆਂ ਚੱਲ ਰਹੀਆਂ, ਇਹ ਬਹੁਤ ਜ਼ਰੂਰੀ ਹੈਗੀਆਂ ਕਿ ਵਿੱਚ ਜਿਹੜੇ ਸਾਡੇ ਲੀਡਰਸ ਆ, ਜਿਸ ਵੇਲੇ ਗੁਰੂ ਅਮਰਦਾਸ ਜੀ ਦੇ ਸਮੇਂ ਤੇ ਜਿੰਨੀਆਂ ਮਿਸਲਾਂ ਸੀਗੀਆਂ ਉਹਨਾਂ ਦੇ ਵਿੱਚ ਬੀਬੀਆਂ ਵੀ ਅਗਵਾਈ ਸੀਗੀਆਂ। ਇਸ ਸਮੇਂ ਤੇ ਵੀ ਜੋ ਵੀ ਸੇਵਾ ਹੋ ਰਹੀਆਂ ਖਾਲਸਾ ਪੰਥ ਦੀਆਂ, ਹੋਰ ਵੀ ਦੁਨੀਆ ਤੇ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ, ਹੋਰ ਵੀ ਬਥੇਰੇ ਕਰਤੱਵ ਹੈਗੇ, ਉੱਥੇ ਬੀਬੀਆਂ ਲੀਡਰਸ ਹੋਣੀਆਂ ਚਾਹੀਦੀਆਂ। ਜੇ ਮਾਈ ਭਾਗੋ ਜੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਇੱਕ ਯੋਧੇ ਦੇ ਰੂਪ ਦੇ ਵਿੱਚ, ਤੇ ਗੁਰੂ ਸਾਹਿਬ ਜੀ ਦੇ ਪਹਿਰਾਦਾਰ ਬਣੇ, ਤੇ ਕਿਉਂ ਅਸੀਂ ਮਾਈ ਭਾਗੋ ਦੀਆਂ ਧੀਆਂ ਨਹੀਂ ਗਿਆ, ਉਹਨਾਂ ਦੀਆਂ ਭੈਣਾਂ ਨਹੀਂ ਗਿਆ? ਜੇ ਉਹ ਉਹਨਾਂ ਦੀ ਐਡੀ ਵੱਡੀ ਐਗਜ਼ਾਮਪਲ ਆ, ਮਿਸਾਲ ਹੈਗੀ ਆ, ਤੇ ਉਹਨਾਂ ਨੂੰ ਗੁਰੂ ਮਾਤਾਵਾਂ ਨੂੰ, ਗੁਰੂ ਘਰ ਦੀਆਂ ਮਾਤਾਵਾਂ ਨੂੰ, ਗੁਰੂ ਘਰ ਦੀਆਂ ਬੀਬੀਆਂ ਨੂੰ, ਉਹਨਾਂ ਦੇ ਮਿਸਾਲਾਂ ਨੂੰ ਦੇਖ ਕੇ ਇੰਨੀਆਂ ਸਾਡੀ ਐਗਜ਼ਾਮਪਲਸ ਆ ਸਾਡੇ ਧਰਮ ਦੇ ਵਿੱਚ, ਜਿਨ੍ਹਾਂ ਨੇ ਮੋਢੇ ਦੇ ਮੋਢੇ ਰਲਾ ਕੇ ਗੁਰੂ ਸਾਹਿਬ ਜੀ ਦੇ ਨਾਲ ਹਰ ਇੱਕ ਸੇਵਾ ਕੀਤੀਆਂ। ਤੇ ਸਾਡੀਆਂ ਬੀਬੀਆਂ ਉਹ ਯੋਗਦਾਨ ਆ, ਉਹ ਪਾਥਰ ਹੈਗੀਆਂ, ਉਹ ਕਦਮ ਚੁੱਕਣ ਦੇ ਵਾਸਤੇ, ਆਪਣੇ ਜੀਵਨ ਵਿੱਚ ਆਪਣੇ ਰਹਿਣ ਵਾਸਤੇ ਤੇ ਹੱਕਾਂ ਦੇ ਉੱਤੇ ਪਾਲਣ ਕਰਨ ਦੀ ਬਹੁਤ ਜ਼ਰੂਰਤ ਹੈਗੀ ਆ। ਜੀ ਬਿਲਕੁਲ ਭੈਣ ਜੀ। ਤਾਂ ਸੰਗਤ ਜੀ, we know that there's a gender imbalance in Punjab. There are more boys per population than girls, and the Kalgita Trust is working and to adjust this balance and to work to kind of make girls and women have equal rights, just as the Guru Sahib ne kiya siga. So Benji Inderpal shared her journey today, and I'm so inspired by her strength of her faith, her belief in herself, her family, and that the strong woman that she is. And Sangatji, is so important to hear about Sikh women and their journeys and be today's role models for our community. We get great inspiration from hearing about prominent figures such as Inderpal Benji in the judicial system, living Sikhi values and taking Sikhi to the world. As we approach the end of the show, remember yaad kariye, Reboot Punjab program focuses on raising awareness around train a teacher. To find out more about what the Kalgita Trust does, please visit the website www.borusab.org and www.educatetosave.com. ਬੇਨਤੀ ਹੈ ਸੰਗਤ ਜੀ, ਪਲੀਜ਼ ਕਮ ਫੋਰਵਰਡ, ਅੱਗੇ ਆਵੋ। ਤੁਸੀਂ ਤਾਂ ਟੀਚਰਾਂ ਨੂੰ ਤੁਸੀਂ ਸਪਾਂਸਰ ਕਰੋ ਤਾਂ ਬੱਚੇ ਦੀ ਹਮੇਸ਼ਾ ਜੀਵਨ ਤੁਸੀਂ ਬਦਲਾ ਸਕਦੇ ਹਾਂ ਜੇ ਆਪਾਂ ਉਹਨੂੰ ਤੋਹਫਾ ਐਜੂਕੇਸ਼ਨ ਦੇਈਏ, ਪੜ੍ਹਾਈ ਗਿਆਨ ਆਪਾਂ ਉਹਨੂੰ ਬੱਚੇ ਨੂੰ ਦੇਈਏ। And she's our special guest Inderpal Kaur, ਜਿਹਨੇ ਅੱਜ ਸਾਡੇ ਨਾਲ ਸ਼ਾਮਲ ਹੋਈ ਆ ਪ੍ਰੋਗਰਾਮ ਦੇ ਵਿੱਚ। ਤਾਂ ਸਾਡੇ ਸੇਵਾਦਾਰ ਦਲੀ ਪਨੇਸਰ ਜੀ, Paramjit Mandier ji, ਹਮੇਸ਼ਾ ਆਪਣਾ ਟਾਈਮ
ਕੱਢ ਕੇ ਆਉਂਦੇ ਹੈਗੇ ਆ ਤਾਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਹੈਗੇ ਆ। ਸੰਗਤ ਜੀ, ਥੈਂਕ ਯੂ ਫॉर ਜੁਆਇਨਿੰਗ ਅਸ ਟੁਡੇ। ਸਾਡਾ ਭੁੱਲ ਚੁੱਕ ਮਾਫ ਕਰਨਾ, ਤਾਂ ਅਸੀਂ ਫੇਰ ਮੁੜ ਕੇ ਤੁਹਾਨੂੰ ਮਿਲਾਂਗੇ ਮੁੱਢਲੇ ਪ੍ਰੋਗਰਾਮ ਦੇ ਵਿੱਚ ਔਨ ਰੀਬੂਟ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।